जस्ट टीवी देख रहे हो तुसी, मैं केपी सिंह टू द पॉइंट तुहाडा स्वागत करदा। मानसून इजलास 14 सितंबर तो शुरू होने जा रहा है। 14 सितंबर तो मानसून इजलास कोरोना काल के विचाले बुलाया गया, तो इस विच प्रश्नकाल नहीं होगा, जीरो आवर नहीं होगा, तो इस ते विरोधियों ने इतराज़ जताया। सरकार कहती है कि ये स्पीकर साहब ने फैसला करना सीगा, तो स्पीकर साहब ने जो कोरोना संकट में उन्होंने लगता से उन्होंने फैसला किया। हालांकि इससे मंथन भी जारी है, तो इन कुछ बदलाव किए जा सकते नहीं किए जा सकते, पर विरोधी ये भी कह रहे हैं कि सरकार सवालों तो भजदी पई है, तो जिहड़ी सहमति बनती पई है ये बनती पई है कि लिखित सवाल हो जाएंगे तो लिखित जवाब भी मिल जाएगा। वो स्टार्ट क्वेश्चन के मिलने अनस्टार्ट तो मिलने ये सारा कुछ समझना पवेगा, तो साडा सवाल एक ही होगा कि सवालों तो सरकार भजदी पई है, जां तुसीं ये भी कह सकते हो सवालों पर सरकार चुप क्यों। वड्डा सवाल इस डिबेट में जिहड़ा पूछा जाएगा तो अगे रख रहे हैं, कोरोना काल प्रश्न काल तो बिना मानसून इजलास के लोकतंत्र लिए मायने की है, इसनों डेमोक्रेसी के मायने वजों समझना चाहिए, तो इस करके सवाल पूछ रहे हैं। तो पैनल साडा मौजूद है, उन्होंने तुहाडा तारुफ करा रहा प्रोफेसर मनजीत सिंह पोलिटिकल एनालिस्ट ने, अनिल सरीन भारतीय जनता पार्टी के बुलाए आ नाल पेशे तो वकील ने, राणा बलजीत सिंह चहल कांग्रेस के बुलाए आ, तो इन्होंने मेहमानों का बहुत स्वागत करते हैं। पहला सवाल राणा बलजीत सिंह चहल तुहानूं करना चाहूँगा। राणा बलजीत सिंह चहल, तुसी सरकार ते एडे वड्डे इल्जाम ला दिंदे हो कि सरकार सानू बोलन नहीं दिंदी, हुण मानसून इजलास है, प्रश्नकाल ना होना, ये किहड़े काल का संकेत है? देखो केपी साहब, ये सरकार ने जो अपने इस इजलास दे विच सब तों वड्डा क्वेश्चन मार्क के खड़ा कर दिता कि जिहड़ा असीं ये गल करदे हां कि क्वेश्चन आर होना चाहिए, उसे आर दे विच जिहड़े असीं अपने सवाल हल्के समस्यावां ताई साडे जिहड़े केंद्र लीडरशिप उहदे ताई पहुंचा सकदे आ, जे असीं उसे आवाज नूं दबा के लोकां दीआं जो मसले आ उह ना पहुंचणगे किस तरह हल होऊगा। इस तरह करोना काल चल रिहा, इहनूं सानूं इह सारिआं नूं इकट्ठे होके जंग लड़न दी लोड़ है, कोई एक इंडिविजुअल पार्टी जां एक कोई विचारधारा लड़ाई नहीं लड़ सकदी। सो इस जो इजलास सी इहदे विच मेरे हिसाब नाल क्वेश्चन आर होना चाहिए सी, टाइम दिता जाना चाहिए सी कि अपने क्वेश्चन रखते तो उन्होंने उत्तर दिते जाते तो उन्होंने कोई हल कटे जाते। ठीक है सरीन साहब, 15 दिन घट्टो घट चाहिए होंगे सवाल रखने के लिए, समा हों 174 दिन बाद सर सैशन सदते पे हो, जिहड़ा कि सवाल अपने विच वड्डा हैगा, तुहाडी संविधानक मजबूरी भी है सैशन सदना, पर तुसीं सैशन नूं छोटा करन दे नाल नाल करोना काल का बहाना बना के प्रश्नकाल ही उड़ाता। सरीन साहब, तुसीं चाहुंदे नहीं तुहानूं कोई सवाल किया जाए? केपी जी, ऐसा नहीं है, आप सारे ही जानते हाँ कि सारा देश इस वेले एक विकट स्थिति तो निकल रहा है, और ये असी सारे लोग चाहे डिफरेंट पोलिटिकल पार्टीज के होन या विचार के होन, सारे रल के इस लड़ाई में लड़ते पे हैं, चाहे स्टेट गवर्नमेंट हो चाहे सेंटर गवर्नमेंट हो, और इन हालात के भी मैं तो हैरान हाँ कि राणा बलजीत जी कि हौसला करके इस मंच पर बैठे ने कि स्टेट असैम्बली का सैशन वेले डेमोक्रेसी तुहानूं नहीं सी दिखदी, स्टेट असैम्बली तो असीं 2 घंटे स्टेट असैम्बली बुलाई अपना कॉन्स्टिट्यूशनल ऑब्लीगेशन पूरी करन वेले, उत्थे 18 दिन का सैशन हो रहा है तुहानूं उह नहीं दिखदा, तुसीं 2 घंटे का सैशन बुला के अपनी हाजिरी पूरी कीती, उहदे विच वी जिहड़ा हैगा वा जो कोरोना दे टैस्ट का खेल होया ऑपोजिशन के बंदे नाल उह वी तुहानूं पता है, तुहाडे आप दे एमएलए जीरा दा 2 दिन पहला टैस्ट होया, उह ते अपना सैशन अटेंड कर रहा है, और ऑपोजिशन दे जिहड़ा दे सैशन दा चैक होया उहदे बाद जिहड़ा हैगा तुसीं इह कीता। सरीन साहब मैं तुहाडे नाल हां, सरीन साहब इस आर्गूमेंट ते मैं तुहाडे नाल हां सरीन साहब, पर सवाल इह हैगा सर, कोरोना ने किते किहा कि प्रश्न पुछणे बंद कर दो सरकार नूं? मैं नहीं कह रहा, मैं अगे आ रहा, मेरी अगली गल सुन लो, हुण आ गई गल प्रश्नकाल दी, ते जिहड़ा प्राइवेट मैंबर्स बिल जां होर जिहड़ियां चीज़ां हुंदियां, असीं इह समझ लईए कि अनप्रेसिडेंटेड हालात ने जिन्हां च असीं इह सैशन हो रहा है, फिर भी तुसीं इस चीज़ नूं एप्रीशिएट करो कि 18 दिन सैशन चलना है 2 शिफ्टां च, सवेर वेले राज्यसभा और शाम नूं लोकसभा, 2 सैशन, और वो सारे मैंबर्स नूं दोनों हाउसां दे विच बिठाया जाएगा, गैलरी च बिठाया जाएगा, सोशल डिस्टेंसिंग मेनटेन करनी है, सारा कुछ करना है, इन्हां सारे हालातों के होंदे बावजूद भी जिथे तक गल चल रही है, जिथे तक मैनूं जानकारी है, टोटली क्वेश्चन आवर शायद नहीं खत्म किया गया, उन्हों कटेल किया गया 1 आवर के उत्ते, और भी नाल यह कहा गया कि जो फिर भी कोई प्रश्न है तो राइटिंग दे दौ, और राइटिंग के जवाब जोड़े है मिल जाएंगे,
ਆਪਾਂ ਹਾਲਾਤ ਨੂੰ ਸਮਝੀਏ, ਆਪਾਂ ਨੋਰਮਲ ਹਾਲਾਤਾਂ 'ਚ ਨਹੀਂ ਕਰ ਰਹੇ। ਸੋ ਇਸ ਕਰਕੇ ਸਾਨੂੰ ਇਹ ਜਿਹੜੇ ਹਾਲਾਤ ਨੇ, ਤੁਸੀਂ ਇੱਕ ਚੀਜ਼ ਦੇਖੋ ਨਾ, ਉਹ ਜੀ ਜੀ ਕਿ ਵੀ ਮੈਂ ਕਿਹਾ ਤੁਹਾਡਾ ਹੱਥ ਖੜਾ, ਮੈਂ ਤਾਰ ਉੱਪਰ। ਨਹੀਂ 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 ਬੋਲੋ ਬੋਲੋ, ਤੁਸੀਂ ਆਪਣੀ ਗੱਲ ਪੂਰੀ ਕਰੋ, ਹੱਥ ਤਾਂ ਮੈਂ ਖੜਾ ਕਰ ਹੀ ਦੇਣਾ ਸਰ। ਅੱਛਾ ਅੱਛਾ, ਮੇਰਾ ਇਹ ਕਹਿਣਾ ਹੈਗਾ ਕਿ ਇਹ ਜਿਹੜੇ ਹਾਲਾਤ ਨੇ, ਇਹਨਾਂ ਵਿੱਚ ਤੁਸੀਂ ਅੰਦਾਜ਼ਾ ਲਾਓ ਕਿ ਕਿਹੜੇ ਦਿਨਾਂ ਦੇ, ਕਿੰਨੇ ਟਾਈਮ ਦੇ ਵਿੱਚ ਸਾਰੇ ਮੈਂਬਰਸ ਆਫ ਪਾਰਲੀਮੈਂਟ, ਫਿਰ ਵੀ ਸਾਰੀਆਂ ਪਾਰਟੀਆਂ ਦੇ ਸਾਰੇ ਮੈਂਬਰਸ ਆਫ ਪਾਰਲੀਮੈਂਟ ਇਕੱਠੇ ਹੋ ਰਹੇ ਨੇ। ਔਰ ਤੁਸੀਂ ਇੱਕ ਚੀਜ਼ ਹੋਰ ਦੇਖੋ, ਵੱਧ ਤੋਂ ਵੱਧ ਕੰਮ ਨਿਪਟ ਸਕੇ, ਇਹਦੇ ਵਾਸਤੇ ਸੈਚਰਡੇ ਸੰਡੇ ਦਾ ਵੀ ਆਫ ਜਿਹੜਾ ਹੈਗਾ ਨਹੀਂ ਰੱਖਿਆ ਜਾ ਰਿਹਾ। ਵਿਧਾਇਕਾਂ ਦੀਆਂ ਰਿਪੋਰਟਾਂ ਨੂੰ ਲੈ ਕੇ ਗੱਲਾਂ ਹੋਈਆਂ ਸੀ, ਮੈਂ ਉਹਨਾਂ ਨੂੰ ਕਾਂਗਰਸ ਪਾਰਟੀ ਨੂੰ ਕਿਤੇ ਡਿਫੈਂਡ ਨਹੀਂ ਕੀਤਾ। ਮੈਂ ਉਦੋਂ ਵੀ ਇੱਕ ਗੱਲ ਕਿਸੇ ਹੋਰ ਚੈਨਲ ਦੇ ਮਾਧਿਅਮ ਤੇ ਇਹ ਗੱਲ ਕਹੀ ਸੀ ਕਿ ਜੇ ਅਸੀਂ ਤੋਲੀਏ, ਹਰੇਕ ਨੂੰ ਬਰਾਬਰ ਤੋਲੀਏ, ਹਰੇਕ ਨੂੰ ਬਰਾਬਰ ਕਰੀਏ, ਕਿਉਂਕਿ ਉਹ ਉਸ ਜਗ੍ਹਾ ਦੇ ਉੱਤੇ ਜਾ ਕੇ ਹਰੇਕ ਵਿਧਾਇਕ ਦਾ ਬਰਾਬਰ ਦਾ ਹੱਕ ਹੁੰਦਾ ਹੈ। ਪਰ ਤੁਸੀਂ ਇਹ ਗੱਲ ਦੇਖੋ ਕਿ ਇਸ ਵਕਤ ਕੇਂਦਰ ਦੀ ਸਰਕਾਰ ਨੇ ਸਟੇਟਾਂ ਨੂੰ ਚਲਾਉਣਾ, ਤੇ ਸਟੇਟਾਂ ਨੂੰ ਚਲਾਉਣ ਦੇ ਨਾਲ ਨਾਲ ਕਿੰਨੇ ਪਾਰਲੀਮੈਂਟ ਮੈਂਬਰਸ ਆਏ ਆ ਉੱਤੇ, ਇਹ ਗੱਲ ਕਹਿ ਕੇ ਪੱਲਾ ਨਹੀਂ ਝੜ ਸਕਦਾ ਕਿ ਅਸੀਂ ਕਹਿ ਦਈਏ ਜੀ ਪੰਜਾਬ ਦੇ ਵਿੱਚ ਇਹ ਹੋਇਆ ਸੀਗਾ। ਨਹੀਂ ਰਾਣਾ ਬਲਜੀਤ, ਚੱਲ ਤੁਹਾਨੂੰ ਤੁਹਾਨੂੰ ਐਡਮਿਟ ਤਾਂ ਕਰਨਾ ਪਊਗਾ ਸਰ, ਐਡਮਿਟ ਤਾਂ ਕਰਨਾ ਪਊਗਾ। ਡੈਮੋਕ੍ਰੇਸੀ ਇਲਾਜ ਤੁਸੀਂ ਵੀ ਨਹੀਂ ਰੱਖੀ ਸਰ ਇੱਥੇ, ਐਡਮਿਟ ਤੁਹਾਨੂੰ ਕਰਨਾ ਪਊਗਾ ਰਾਣਾ ਚੱਲ। ਮੈਂ ਕੇਪੀ ਸਾਹਿਬ, ਮੈਂ ਬਿਲਕੁਲ ਇੱਥੇ 116 ਵਿਧਾਨ ਸਭਾ ਹਲਕਿਆਂ ਦੀ ਗੱਲ ਸੀਗੀ, ਉੱਥੇ ਤੁਸੀਂ ਦੇਖੋ ਕਿੰਨੇ ਪਾਰਲੀਮੈਂਟਰੀ ਹਲਕੇ ਆ, ਕਿੰਨੇ ਉੱਥੇ ਵਿਧਾਨ ਸਭਾ ਹਲਕੇ ਆਉਂਦੇ, ਤੇ ਇੱਕ ਐਮਪੀ ਪਿੱਛੇ ਕਿੰਨੇ ਵਿਧਾਨ ਸਭਾ ਹਲਕਿਆਂ ਦੀਆਂ ਸਮੱਸਿਆਵਾਂ ਸੀ ਅਲੱਗ ਅਲੱਗ ਸਟੇਟਾਂ ਦੀਆਂ। ਠੀਕ ਹੈ ਰਾਣਾ ਚੱਲ, ਠੀਕ ਹੈ ਠੀਕ ਹੈ ਠੀਕ ਹੈ, ਤੁਹਾਡਾ ਆਰਗੂਮੈਂਟ ਆ ਗਿਆ। ਠੀਕ ਹੈ ਪ੍ਰੋਫੈਸਰ ਮਨਜੀਤ ਸਿੰਘ ਸਰ, ਸਿੱਧਾ ਸਿੱਧਾ ਹੀ ਸਰਕਾਰ 'ਤੇ ਇਲਜ਼ਾਮ ਲਾ ਦੀਏ ਕਿ ਸਵਾਲਾਂ 'ਤੇ ਸਰਕਾਰ ਚੁੱਪ ਹੈ, ਸਵਾਲਾਂ 'ਤੇ ਸਰਕਾਰ ਬੋਲਣਾ ਨਹੀਂ ਚਾਹੁੰਦੀ, ਸਿੱਧਾ ਸਿੱਧਾ ਇਲਜ਼ਾਮ ਲਾ ਕੇ ਅਸੀਂ ਪੂਰੀ ਡਿਬੇਟ ਨੂੰ ਖਤਮ ਕਰ ਦਈਏ ਪ੍ਰੋਫੈਸਰ ਮਨਜੀਤ ਸਿੰਘ? ਨਹੀਂ ਇਸ ਤਰ੍ਹਾਂ ਨਹੀਂ ਹੈਗਾ। ਦੇਖੋ ਇੱਕ ਤੇ ਚੰਗੀ ਗੱਲ ਆ ਕਿ ਚਾਲ ਸਾਹਿਬ ਇਹ ਗੱਲ ਮੰਨਦੇ ਆ ਕਿ ਇਹ ਠੀਕ ਨਹੀਂ ਹੋਇਆ ਜੋ ਇੰਨਾ ਛੋਟਾ ਸੈਸ਼ਨ ਸੱਦਣਾ ਇਸ ਬਹਾਨੇ ਕਿ ਕਿਉਂਕਿ ਕਰੋਨਾ ਆ। ਉਹ ਵੀ ਬਹੁਤ ਸਾਰੇ ਵਿਰੋਧੀ ਪਾਰਟੀਆਂ ਨੂੰ ਬਾਹਰ ਹੀ ਧਰਨੇ ਲਾਉਣੇ ਪਏ, ਆਪ ਦੇ ਲੋਕਾਂ ਨੇ ਵੀ ਲਾਏ, ਤੇ ਵੈਸੇ ਅਕਾਲੀ ਦਲ ਨੂੰ ਤੇ ਇੰਜ ਲੱਗਾ ਕਿ ਚਲੋ ਚੰਗਾ ਹੀ ਹੋਇਆ, ਚੰਗਾ ਹੋਇਆ ਮੇਰਾ ਚਰਖਾ ਛੁੱਟਾ ਟੁੱਟਾ ਜਿੰਦ ਨਵਾਣੀ ਛੁੱਟੀ, ਕਿਉਂਕਿ ਉਹ ਤੇ ਬਹੁਤਾ ਉਸ ਗੱਲ ਦੇਖ ਕੇ ਜਿਹੜੇ ਤੁਹਾਡੇ ਇਸ ਆਰਗੂਮੈਂਟ ਤੇ ਸਰ ਬੀਜੇਪੀ ਅੰਦਰੋਂ ਅੰਦਰ ਹੱਸੀ ਜਾਂਦੀ ਹੈ। ਹਾਂ ਬੋਲੋ ਪ੍ਰਸ਼ਨ ਜੀ। ਆਹੋ ਵੀ ਉਹਨਾਂ ਨੂੰ ਇਹ ਸੀਗਾ ਥੋੜਾ ਜਿਹਾ ਕਿ ਜਿਹੜੇ 3 ਆਰਡੀਨੈਂਸ ਆ ਜਾਂ ਚੌਥਾ ਜਿਹੜਾ ਬਿਜਲੀ ਵਾਲਾ ਸੀ ਉੱਥੇ ਪਾਸ ਹੋਣਾ ਸੀ, ਤੇ ਉੱਥੇ ਉਹਨਾਂ ਨੂੰ ਡਿਫੈਂਡ ਕਰਨਾ ਬੜਾ ਔਖਾ ਹੋ ਜਾਣਾ ਸੀ। ਚਲੋ ਉਹ ਤੇ ਗੱਲ ਗਈ ਆਈ ਹੋ ਗਈ। ਸਵਾਲ ਅਗਲਾ ਹੈਗਾ ਕਿ ਕੀ ਅਸੀਂ ਇਕੱਲੇ ਹੀ ਸਾਡੇ ਦੇਸ਼ 'ਚ ਹੀ ਪਾਰਲੀਮੈਂਟ ਆ ਕਿ ਦੁਨੀਆਂ 'ਚ ਕਿਤੇ ਹੋਰ ਵੀ ਪਾਰਲੀਮੈਂਟ ਆ? ਅਮਰੀਕਾ ਦੇ ਵਿੱਚ ਵੀ ਸੈਨੇਟ ਹੈਗੀ ਆ, ਪਾਰਲੀਮੈਂਟ ਦੀ ਜਿੱਥੋਂ ਮਾਂ ਆ ਸਾਰਿਆਂ ਦੀ ਉਹ ਇੰਗਲੈਂਡ ਦੀ, ਉੱਥੇ ਵੀ ਪਾਰਲੀਮੈਂਟ ਹੈਗੀ ਆ। ਸਾਰੀ ਜਗ੍ਹਾ ਸਾਰੇ ਪਾਰਲੀਮੈਂਟੇਰੀਅਨ ਪਾਰਟੀਸਪੇਟ ਕਰਦੇ ਆ, ਫੁੱਲੀ ਪਾਰਟੀਸਪੇਟ ਕਰਦੇ ਆ, ਕੈਨੇਡਾ 'ਚ ਵੀ ਰੈਗੂਲਰ ਪਾਰਟੀਸਪੇਟ ਕਰਦੇ ਆ। ਇਹਦੇ 'ਚ ਕਿਹੜੀ ਕਿਹੜੀ ਰੁਕਾਵਟ ਆ ਗਈ ਜੀ? ਅੱਜ ਕੱਲ ਆ ਹੁਣ ਬੈਠੇ ਅਸੀਂ ਆ ਕੇਪੀ ਸਿੰਘ ਆਪਣੇ ਸਟੂਡੀਓ 'ਚ ਬੈਠੇ, ਅਸੀਂ ਤਿੰਨਾਂ ਜਗ੍ਹਾ ਤੋਂ ਕਨੈਕਟ ਹੋ ਕੇ ਸਾਰੀ ਗੱਲ ਕਰ ਰਹੇ ਹਾਂ, ਤੇ ਕੀ ਜ਼ੂਮ ਦੇ ਨਾਲ ਤੁਸੀਂ ਇੰਨੇ ਬੰਦਿਆਂ ਨੂੰ ਜਿੱਥੇ ਜਿੱਥੇ ਬੈਠੇ ਆ ਸਾਰਿਆਂ ਨੂੰ ਜੋੜ ਕੇ ਤੁਸੀਂ ਲੰਬਾ ਸੈਸ਼ਨ ਕਰਕੇ ਸਕੋ? ਕਰਨਾ ਚਾਹੀਦਾ। ਤੁਸੀਂ ਜਿਹੜਾ 18 ਦਿਨ ਸਰੀਨ ਜੀ ਕਹਿ ਰਹੇ ਹੋ, 18 ਦਿਨ ਨਹੀਂ ਹੈਗੇ, ਉਹ 9 ਦਿਨ ਆ। 4 ਘੰਟੇ ਇੱਕ ਦਿਨ ਚੱਲਣਾ, ਸਵੇਰੇ ਇੱਕ ਹੋਣਾ, 4 ਘੰਟੇ ਰਾਜ ਸਭਾ ਚੱਲਣੀ, 4 ਘੰਟੇ ਲੋਕ ਸਭਾ ਚੱਲਣੀ ਆ। ਇਸ ਕਰਕੇ ਕੁੱਲ ਮਿਲਾ ਕੇ ਜੇ 18 ਦਿਨ ਵੀ ਚੱਲੂਗਾ ਤੇ ਪੋਟੈਂਸ਼ੀਅਲੀ ਜਿਹੜੀ ਆ 9-9 ਘੰਟੇ ਰਾਜ ਸਭਾ ਲੋਕ ਸਭਾ ਚੱਲੂ। ਇਹਨਾਂ ਨੂੰ ਇਹ ਵੀ ਦਿੱਕਤ ਆਈ ਕਿ ਮੇਜ਼ਾਂ ਦੀ ਥਪਥਪਾਟ ਸਾਨੂੰ ਸੁਣਨ ਨੂੰ ਨਹੀਂ ਮਿਲੂਗੀ ਜੇ ਅਸੀਂ ਸਵਾਲ ਜਵਾਬ ਵੀ ਕਰਦੇ ਆ, ਤਾਂ ਉਹ ਮਜ਼ਾ ਹੀ ਨਹੀਂ ਆਉਣਾ ਕਹਿੰਦੇ। ਨਹੀਂ ਨਹੀਂ ਉਸ ਤਰ੍ਹਾਂ ਦੀ ਦੇਖੋ, ਅਸਲੀ ਗੱਲ ਆ ਕਿ 8-9-10 ਬੜੇ ਤਗੜੇ ਮੁੱਦੇ ਆ, ਜੇ ਉੱਥੇ ਬੈਠ ਕੇ ਤਗੜੇ ਤੌਰ ਤੇ ਡਿਸਕਸ ਨਹੀਂ ਹੁੰਦੇ ਤਾਂ ਫਿਰ ਤੁਸੀਂ ਇਹ ਪਾਰਲੀਮੈਂਟ ਫਿਰ ਤੇ ਕਰੋ, ਬਾਈ ਸਰਕੂਲੇਸ਼ਨ ਕਰਵਾ ਲਓ, ਗੱਲ ਹੀ ਖਤਮ ਆ। ਚਲੋ ਮੈਂ ਛੋਟਾ ਜਿਹਾ ਬ੍ਰੇਕ ਲੈ ਕੇ ਸਰ ਵਾਪਸ ਆ ਰਿਹਾ, ਪ੍ਰਸ਼ਨ ਮਨਜੀਤ ਸਿੰਘ ਛੋਟਾ ਬ੍ਰੇਕ ਲੈ ਕੇ ਵਾਪਸ ਆ ਰਿਹਾ, ਤੁਹਾਡੀ ਗੱਲ ਨੂੰ ਅੱਗੇ ਵਧਾਊਂਗਾ। ਸਵਾਲ ਇਹ ਵੀ ਹੋ ਗਿਆ ਕਿ ਡਿਜੀਟਲ ਇੰਡੀਆ ਦੇ ਵਿੱਚ ਇਜਲਾਸ ਤੋਂ ਡਰ ਕਿਉਂ ਲੱਗਦਾ ਪਿਆ? ਇਜਲਾਸ ਤੋਂ ਡਰ ਇਸ ਕਰਕੇ ਤਾਂ ਲੱਗਦਾ ਪਿਆ, ਜੀਡੀਪੀ ਵਾਲਾ ਸਵਾਲ ਆ ਸਕਦਾ, ਚਾਈਨਾ ਵਾਲਾ ਸਵਾਲ ਆ ਸਕਦਾ, ਕਰੋਨਾ ਵਾਲਾ ਸਵਾਲ ਆ ਸਕਦਾ, ਜਾਂ ਹੁਣ ਜਿਹੜੇ ਸਾਰੇ ਮੁੱਦੇ ਚੱਲਦੇ ਪਏ ਆ ਸਿਹਤ ਸਹੂਲਤਾਂ 'ਤੇ, ਉੱਥੇ ਕੀ ਚੱਲਦਾ ਪਿਆ? ਅਤੇ ਸਵਾਲ ਇਹ ਵੀ ਆ ਸਕਦਾ ਹੈ, ਸੰਘੀ ਢਾਂਚੇ 'ਤੇ ਕਿਤੇ ਅਟੈਕ ਤਾਂ ਨਹੀਂ ਕੀਤਾ ਜਾ ਰਿਹਾ ਕਰੋਨਾ ਕਾਲ ਦੇ ਬਹਾਨੇ? ਸਵਾਲ ਇਹ ਵੀ ਆ ਸਕਦਾ, ਸਵਾਲਾਂ 'ਤੇ ਸਰਕਾਰ ਚੁੱਪ ਕਿਉਂ? ਬ੍ਰੇਕ ਤੋਂ ਬਾਅਦ ਵਾਪਸ ਆ ਕੇ ਸਵਾਲ ਇਹ ਵੀ ਆ ਸਕਦਾ ਪੀਐਮ ਕੇਅਰਸ ਫੰਡ ਵਾਲਾ, ਵਾਪਸ ਆ ਰਹੇ ਹਾਂ। ਵੱਡਾ ਸਵਾਲ ਸੀ ਇਹ ਪੁੱਛਣਾ ਇਸ ਡਿਬੇਟ ਵਿੱਚ, ਕਰੋਨਾ ਕਾਲ ਵੇ ਪ੍ਰਸ਼ਨ ਕਾਲ ਤੋਂ ਬਿਨਾਂ ਮਾਨਸੂਨ ਇਜਲਾਸ 'ਤੇ ਲੋਕਤੰਤਰ ਦੀ ਮਾਇਨੇ ਕੀ ਹੈ? ਪ੍ਰਸ਼ਨਮਨਜੀਤ ਸਿੰਘ, ਤੁਸੀਂ ਆਪਣੀ ਗੱਲ ਵੀ ਪੂਰੀ ਕਰ ਲਓ, ਜਿਹੜੀ ਤੁਸੀਂ ਉਦਾਹਰਣ ਦੇ ਰਹੇ ਸੀਗੇ ਬਾਹਰਲੇ ਦੇਸ਼ਾਂ ਦੇ ਵਿੱਚ ਕੀ ਹੁੰਦਾ। ਸਰ ਅਸੀਂ ਤਾਂ ਇੱਥੇ ਨਾਅਰੇ ਦਿੱਤੇ ਆ ਮੇਕ ਇਨ ਇੰਡੀਆ, ਨਿਊ ਇੰਡੀਆ ਤੇ ਡਿਜੀਟਲ ਇੰਡੀਆ। ਪ੍ਰਸ਼ਨਮਨਜੀਤ ਸਿੰਘ, ਡਿਜੀਟਲ ਇੰਡੀਆ ਵਿੱਚ ਡਰ ਲੱਗਦਾ ਪਿਆ ਸਰਕਾਰ ਨੂੰ?
ਬਿਲਕੁਲ ਮੈਂ ਤੇ ਇਹੀ ਗੱਲ ਕਹਿਣੂ ਕਿ ਇਹ ਤਾਂ ਭੱਜਣ ਵਾਲੀ ਗੱਲ ਆ ਥੋੜਾ ਜਿਹਾ ਫੇਸ ਕਰਨ ਦਾ ਤੇ ਹੁਣੇ ਵੇਲਾ ਆਇਆ ਕਿਉਂਕਿ ਪਹਿਲੇ 5 ਸਾਲ ਤੇ ਉਂਝ ਹੀ ਲੰਘ ਗਏ ਕਿ ਹੁਣ ਕਰਾਂਗੇ ਚਲੋ ਉਹਨਾਂ ਕ ਚਾਹੀਦਾ ਵੀ ਆ ਬੜੀ ਦੇਰ ਵਿਰੋਧੀ ਪਾਰਟੀ ਰਹੀ ਸੀ ਬੀਜੇਪੀ ਉਹਨਾਂ ਨੂੰ ਰਾਜ ਕਰਨ ਦਾ ਇੱਕ ਮੌਕਾ ਲੱਗਾ ਪਰ ਹੁਣ ਜਿਹੜਾ ਆ ਹੁਣ ਤੇ ਜੋ ਹਾਲਤ ਆ 24% ਥੱਲੇ ਇਕਨੋਮੀ ਡਿੱਗੀ ਹੋਈ ਆ ਜਾਨੀ ਇਕਨੋਮੀ ਤੇ ਲੱਗ ਗਈ ਆ ਬਰਫ਼ ਦੇ ਵਿੱਚ ਤੇ ਪਾਰਲੀਮੈਂਟ ਵੀ ਬਰਫ਼ ਦੇ ਵਿੱਚ ਲੱਗ ਗਈ ਕਿਉਂਕਿ ਜਦੋਂ ਤੁਸੀਂ ਇੰਨਾ ਉਹਦਾ ਕੱਟ ਦਿਓਗੇ ਤਾਂ ਇਹਦਾ ਮਤਲਬ ਪਾਰਲੀਮੈਂਟ ਇੱਕ ਰਿਚੁਅਲ ਆ ਕਿਉਂਕਿ ਕਰਨਾ ਪੈਣਾ ਇਸ ਕਰਕੇ ਤੁਸੀਂ ਕਰ ਰਹੇ ਆ ਜਿੰਨੇ ਵੀ ਤੁਸੀਂ ਮੁੱਦੇ ਗਣਾਏ ਆ ਬਾਰਡਰ ਦੇ ਉੱਤੇ ਲਦਾਖ ਦੇ ਵਿੱਚ ਕੀ ਹੋ ਰਿਹਾ ਇਹ ਲੋਕਾਂ ਨੇ ਸਵਾਲ ਕਰਨਗੇ ਕਿਉਂ ਨਹੀਂ ਕਰਨਗੇ ਸਾਡੇ ਜਿਹੜੇ ਸਾਡੇ ਨਾ 23.91% ਜਿਹੜੀ ਆ ਇਕਨੋਮੀ ਨੈਗੇਟਿਵ ਚ ਗਈ ਆ ਇਹ ਸਵਾਲ ਕੱਲਾ ਕਰੋਨਾ ਚ ਨਹੀਂ ਪਿਛਲਾ ਸਾਲ ਵੀ ਜਿਹੜਾ ਫਾਈਨੈਂਸ਼ੀਅਲ ਈਅਰ ਆ ਫਸਟ ਜਿਹੜਾ ਲਾਸਟ ਕੁਆਟਰ ਸੀਗਾ 3.1% GDP ਸੀ ਸਾਰੀ ਯਾਨੀ ਪਹਿਲਾਂ ਪਿਛਲੇ ਸਾਲ ਵੀ ਉਹ ਬਿਮਾਰ ਸੀ ਸਾਡੀ ਇਕਨੋਮੀ ਹੁਣ ਤੇ ਬਿਲਕੁਲ ਰਿਸੈਸ਼ਨ ਚ ਅਗਲੇ ਇਹ ਸਮੈਸਟਰ ਦਾ ਜਦੋਂ ਆਇਆ ਟ੍ਰਾਈਮੈਸਟਰ ਦਾ ਤੇ ਤੁਸੀਂ ਦੇਖੋ ਅਸੀਂ ਰਿਸੈਸ਼ਨ ਦੇ ਵਿੱਚੋਂ ਬੜੇ ਵੱਡੇ ਮੰਦੇ ਚ ਜਾ ਰਹੇ ਹਾਂ ਇਹ ਸਵਾਲ ਕਿਉਂ ਨਹੀਂ ਕਰਨਗੇ ਲੋਕ ਤੁਸੀਂ ਕੱਲਾ ਹੁਣ ਆਪਾਂ ਉਸ ਤਰੀਕੇ ਨਾਲ ਟਾਲ ਟਾਲ ਕੇ ਨਹੀਂ ਹੋ ਸਕਦਾ ਇਸੇ ਤਰੀਕੇ ਨਾਲ ਤਿੰਨੇ ਆਰਡੀਨੈਂਸ ਆਉਣੇ ਆ ਕੇਪੀ ਸਿੰਘ ਔਰ ਬਿਜਲੀ ਦਾ ਆਉਣਾ ਕਿਸਾਨ ਸਾਰੇ ਦੇਸ਼ ਦਾ ਜਿਹੜਾ ਦੁਖੀ ਬੈਠਾ ਆ ਉਹਦੇ ਤੇ ਉਹ ਪਾਸ ਕਿਵੇਂ ਕਰਨੇ ਆ ਇਹ 11 ਤਕਰੀਬਨ ਬਿੱਲ ਹੈਗੇ ਆ ਜਿਹੜੇ ਉੱਥੇ ਆਉਣੇ ਆ ਜਿਹੜੇ ਬੜੇ ਸੀਰੀਅਸ ਬਿੱਲ ਹੈਗੇ ਜਿਨ੍ਹਾਂ ਤੇ ਡਿਸਕਸ਼ਨ ਹੋਣੀ ਚਾਹੀਦੀ ਆ ਨਹੀਂ ਤੇ ਫਿਰ ਮੇਰਾ ਖਿਆਲ ਹੈ ਕਿ ਜੇ ਤੁਸੀਂ ਆਪਾਂ ਡਿਸਕਸ਼ਨ ਨਹੀਂ ਕਰਨੀ ਤੇ ਫਿਰ ਸਾਰੇ ਬਿੱਲ ਬਾਈ ਸਰਕੂਲੇਸ਼ਨ ਐਮਪੀਆਂ ਨੂੰ ਭੇਜ ਕੇ ਦਸਤਖਤ ਕਰਵਾ ਕੇ ਪਾਸ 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 ਕਰ ਲਓ ਫਿਰ ਕੋਈ ਇਹਦਾ ਲੋਡ ਨਹੀਂ ਪਾਰਲੀਮੈਂਟ ਨੂੰ ਜਿੰਦਰਾ ਲਾ ਦੇਣਾ ਚਾਹੀਦਾ ਸਰੀਨ ਸਾਹਿਬ ਇਹ ਲੋਕਤੰਤਰ ਤੇ ਮਹਾਮਾਰੀ ਭਾਰੀ ਪੈ ਰਹੀ ਹੈ ਜਾਂ ਤੁਸੀਂ ਇਸ ਨੂੰ ਭਾਰੂ ਪਾਉਣ ਦੀ ਕੋਸ਼ਿਸ਼ ਵਿੱਚ ਹੋ ਤੁਸੀਂ ਸਵਾਲਾਂ ਦੇ ਜਵਾਬ ਦੇਣ ਤੋਂ ਭੱਜ ਕੇ ਰਹੇ ਹੋ ਸਰੀਨ ਸਾਹਿਬ ਕੌਣ ਭੱਜ ਰਿਹਾ ਸਰ ਪ੍ਰਸ਼ਨਕਾਲ ਨਾ ਹੋਣਾ ਸਰੀਨ ਸਾਹਿਬ ਪ੍ਰਸ਼ਨਕਾਲ ਨਾ ਹੋਣਾ ਇਹਦਾ ਮਤਲਬ ਇਹੀ ਹੁੰਦਾ ਸਵਾਲਾਂ ਤੋਂ ਭੱਜ ਰਹੀ ਹੈ ਸਰਕਾਰ ਸਰ ਸਿਰਫ ਨਹੀਂ ਮੈਨੂੰ ਇੱਚੀ ਦੱਸੋ ਸਿਰਫ ਕੁਐਸਚਨ ਆਰ ਉਹਦੇ ਚ ਨਾ ਹੋ ਪਾਵੇ ਜਾਂ ਛੋਟਾ ਹੋ ਜਾਏ ਕਟੇਲ ਕਰਤਾ ਜਾਵੇ ਇਹਦੇ ਨਾਲ ਸਾਰੇ ਡੈਮੋਕ੍ਰੈਟਿਕ ਰਾਈਟਸ ਖਤਮ ਹੋ ਗਏ ਪਾਰਲੀਮੈਂਟ ਦਾ ਫੰਕਸ਼ਨਿੰਗ ਖਤਮ ਹੋ ਗਈ ਆਪਾਂ ਕੀ ਗੱਲ ਕਰ ਰਹੇ ਹਾਂ ਆਪਾਂ ਦੇਖੋ ਇੱਕ ਪਾਸੇ ਤਾਂ ਆਪਾਂ ਹਾਲਾਤ ਦੀ ਗੱਲ ਕਰਦੇ ਪਏ ਹਾਂ ਕਿ ਇਸ ਵੇਲੇ ਅਸੀਂ ਇੱਕ ਮਹਾਮਾਰੀ ਦੇ ਦੌਰ ਚੋਂ ਗੁਜ਼ਰ ਰਹੇ ਹਾਂ ਉਸਦੇ ਬਾਵਜੂਦ ਸਾਡੇ ਮੈਂਬਰਸ ਆਫ ਪਾਰਲੀਮੈਂਟ ਸਾਰੇ ਜਿਹੜੇ ਹੈਗੇ ਨੇ ਆਲ ਪਾਰਟੀ ਸਰ ਇਹਨਾਂ ਹਾਲਾਤਾਂ ਦੇ ਵਿੱਚ ਸਰੀਨ ਸਾਹਿਬ ਸਰ ਸੁਣ ਲਓ ਸਰ ਇਹਨਾਂ ਹਾਲਾਤਾਂ ਵਿੱਚ ਜੇਈ ਨੀਟ ਇਹ 24 ਲੱਖ ਬੱਚਾ ਤੁਸੀਂ ਬਾਹਰ ਕੱਢ ਸਕਦੇ ਹੋ ਸਰ ਉਹਨਾਂ ਨਾਲ ਉਹਨਾਂ ਦੇ ਮਾਪੇ ਟੋਟਲ 70 ਲੱਖ ਲੋਕ ਤੁਸੀਂ ਬਾਹਰ ਕੱਢ ਸਕਦੇ ਹੋ ਇੱਥੇ ਤੁਸੀਂ ਪਾਰਲੀਮੈਂਟ ਸੈਸ਼ਨ ਸੱਦਣ ਲੱਗੇ ਤੁਸੀਂ ਇਹ ਕਹਿੰਦੇ ਹੋ ਕਿ ਸਾਨੂੰ ਨਾਲ ਅਫਸਰ ਸੱਦਣੇ ਪੈਣਗੇ ਸਰੀਨ ਸਾਹਿਬ ਨਹੀਂ ਮੈਂ ਨਹੀਂ ਕਹਿ ਰਿਹਾ ਤੁਸੀਂ ਪ੍ਰੋਬਲਮ ਨੂੰ ਸਮਝੋ ਸਵਾਲ ਗਵਰਨਮੈਂਟ ਦੀ ਕੋਈ ਇੰਟੈਂਸ਼ਨ ਨਹੀਂ ਕਿ ਅਸੀਂ ਕੁਐਸਚਨ ਆਨਸਰ ਸਸਪੈਂਡ ਕਰੀਏ ਜਾਂ ਉਹ ਕਿਸੇ 'ਚ ਕਰੀਏ ਪ੍ਰੋਬਲਮ ਹੈਗੀ ਹੈ ਕਿ ਰਾਜ ਸਭਾ ਔਰ ਲੋਕ ਸਭਾ ਦੋਨੋਂ ਚਲਾਉਣੀਆਂ ਨੇ ਔਰ ਉੱਥੇ ਸੋਸ਼ਲ ਡਿਸਟੈਂਸਿੰਗ ਸਾਰਾ ਤੁਸੀਂ ਦੇਖੋ ਗੈਲਰੀਜ ਤੱਕ ਸੀਟਾਂ ਲਾਈਆਂ ਗਈਆਂ ਨੇ ਗੈਲਰੀ ਮੈਂਬਰ ਆਫ ਪਾਰਲੀਮੈਂਟ ਗੈਲਰੀਜ ਦੇ ਵਿੱਚ ਵੀ ਬੈਠਣ ਵਾਸਤੇ ਵਿਵਸਥਾ ਕੀਤੀ ਗਈ ਹੈ ਕੋਰੀਡੋਰ 'ਚ ਬੈਠਣ ਦੀ ਵਿਵਸਥਾ ਕੀਤੀ ਗਈ ਹੈ ਦੋਨੋਂ ਹਾਊਸਿਸ 'ਚ ਬੈਠਣ ਦੀ ਵਿਵਸਥਾ ਕੀਤੀ ਗਈ ਹੈ ਤਾਂ ਕਿ ਸੋਸ਼ਲ ਡਿਸਟੈਂਸਿੰਗ ਪ੍ਰੋਪਰ ਮੇਨਟੇਨ ਹੋ ਸਕੇ 10 ਤੋਂ ਵੱਧ ਜਿਹੜੀਆਂ ਹੈਗੀਆਂ ਨੇ ਸਕਰੀਨਸ ਲਗਾਈਆਂ ਗਈਆਂ ਨੇ ਉਹਦੇ 'ਚ ਤਾਂ ਕਿ ਲਾਈਵ ਪ੍ਰੋਸੀਡਿੰਗਸ ਨਾਲ ਚੱਲ ਸਕਣ ਇੰਨਾ ਕੁਛ ਕੀਤਾ ਜਾ ਰਿਹਾ ਹੈ ਤੁਸੀਂ ਅੰਦਾਜ਼ਾ ਤਾਂ ਲਓ ਉੱਥੇ ਬੈਠਣ ਦੀ ਜਗ੍ਹਾ ਕਿਵੇਂ ਹੈਗੀ ਹੈ ਉਸ ਚੀਜ਼ ਨੂੰ ਧਿਆਨ 'ਚ ਰੱਖਦੇ ਹੋਏ ਇਹ ਮਾਰਨਿੰਗ ਔਰ ਈਵਨਿੰਗ ਸ਼ਿਫਟ ਰੱਖੀ ਗਈ ਹੈ ਤਾਂ ਕਿ ਦੋਨੋਂ ਸੈਸ਼ਨ ਚੱਲ ਸਕਣ ਰਾਜ ਸਭਾ ਵੀ ਚੱਲ ਸਕੇ ਲੋਕ ਸਭਾ ਵੀ ਚੱਲ ਸਕੇ ਇਹ ਕੋਈ ਗਵਰਨਮੈਂਟ ਤੁਹਾਡੀਆਂ ਵਿਰੋਧੀ ਧਿਰਾਂ ਸਰੀਨ ਸਾਹਿਬ ਤੁਹਾਡੀ ਵਿਰੋਧੀ ਧਿਰਾਂ ਜਿਹੜਾ ਆਰਗੂਮੈਂਟ ਦੇ ਰਹੀਆਂ ਕਿ ਲੋਕਤੰਤਰ ਦੀ ਆਤਮਾ ਦਾ ਕਤਲ ਕੀਤਾ ਜਾ ਰਿਹਾ ਉਹ ਆਰਗੂਮੈਂਟ ਸਰ ਗਲਤ ਹੈ ਉਹ ਕਿਹੜੀ ਪਾਰਟੀ ਦੇ ਰਹੀ ਹੈ ਜਿਹਨੇ ਇੱਕ ਦਿਨ ਦਾ ਪੰਜਾਬ 'ਚ ਸੈਸ਼ਨ ਬਣਾਇਆ 2 ਘੰਟੇ ਦਾ ਉਹ ਤਾਂ ਬੋਲਣ ਜੋਗੀ ਨਹੀਂ ਹੈਗੀ ਤੁਹਾਨੂੰ ਸਰ ਆਰਗੂਮੈਂਟ ਨਹੀਂ ਦੇ ਪਾ ਰਹੇ ਤੁਸੀਂ ਸਰੀਨ ਸਾਹਿਬ ਤੁਸੀਂ ਆਰਗੂਮੈਂਟ ਦੇ ਦਿਓ ਸਰ ਮੈਂ ਕਹਿ ਰਿਹਾ ਕਿ ਤੁਸੀਂ ਹਾਲਾਤ ਨੂੰ ਸਮਝੋ ਉਹਦੇ ਬਾਵਜੂਦ ਵੀ ਕੇਂਦਰ ਸਰਕਾਰ ਨੇ ਲੋਕ ਸਭਾ ਔਰ ਰਾਜ ਸਭਾ ਦੋਨੋਂ ਸੈਸ਼ਨ ਰੱਖੇ ਨੇ ਉਹਦੇ 'ਚ ਤੁਸੀਂ ਦੇਖੋ ਨਾ ਦੋਨੋਂ ਹਾਊਸਿਸ ਜਿਹੜੇ ਹੈਗੇ ਨੇ ਉਹਨਾਂ ਵਿੱਚ ਲੋਕ ਬੈਠ ਰਹੇ ਨੇ ਸਾਡੇ ਮੈਂਬਰਸ ਆਫ ਪਾਰਲੀਮੈਂਟ ਬੈਠ ਰਹੇ ਨੇ ਤਾਂ ਕਿ ਕਿਉਂਕਿ ਅਦਰਵਾਈਜ਼ ਤਾਂ ਨਾਲੋ ਨਾਲ ਸੀਟਾਂ ਹੁੰਦੀਆਂ ਨੇ ਸੋਸ਼ਲ ਡਿਸਟੈਂਸਿੰਗ ਮੇਨਟੇਨ ਕਰਨੀ ਹੈ ਇਸੇ ਕਰਕੇ ਮਾਰਨਿੰਗ ਔਰ ਈਵਨਿੰਗ ਸ਼ਿਫਟ ਕੀਤੀ ਗਈ ਹੈ ਤਾਂ ਕਿ ਲੋਕ ਸਭਾ ਦੇ ਮੈਂਬਰਸ ਵੀ ਸੋਸ਼ਲ ਠੀਕ ਹੈ ਸਰ ਸੋਸ਼ਲ ਡਿਸਟੈਂਸਿੰਗ ਸਰ ਪਾਰਲੀਮੈਂਟ ਵਿੱਚ ਮੇਨਟੇਨ ਕਰਨੀ ਆ ਠੀਕ ਕਹਿ ਰਹੇ ਹੋ ਤੁਸੀਂ ਮੈਂ ਤੁਹਾਡਾ ਇਤਫਾਕ ਰੱਖਦਾ ਜੋ ਸਰ ਤੁਸੀਂ ਸੜਕਾਂ ਤੇ ਨਾਰੇ ਲਾਉਂਦੇ ਸਾਰੀਆਂ ਪਾਰਟੀਆਂ ਇਕੱਠੀਆਂ ਹੁੰਦੀਆਂ ਇੱਥੋਂ ਚੰਡੀਗੜ੍ਹ ਦੀਆਂ ਤਸਵੀਰਾਂ ਵੀ ਚੱਕ ਕੇ ਦੇਖ ਲਿਓ ਬੀਜੇਪੀ ਦੀਆਂ ਪਿਛਲੇ ਕੁਝ ਦਿਨਾਂ ਵਿੱਚ ਇਹਨਾਂ ਨੇ ਪ੍ਰੋਟੈਸਟ ਕੀਤਾ ਸੀਗਾ ਬੈਰੀਕੇਡ ਨੂੰ ਕਿਵੇਂ ਧੱਕੇ ਮਾਰੇ ਗਏ ਸਰੀਨ ਸਾਹਿਬ ਉਦੋਂ ਸੋਸ਼ਲ ਡਿਸਟੈਂਸਿੰਗ ਨਾ ਜੇ ਕੋਈ ਕੇਸ ਦਰਜ ਹੁੰਦਾ ਰਾਣਾ ਬਲਜੀਤ ਸਿੰਘ ਚਹਿਲ ਮੈਨੂੰ ਲੱਗਦਾ ਸਟੇਟ ਦੀ ਅਸੈਂਬਲੀ 'ਤੇ ਇਹ ਡਿਸਕਸ਼ਨ ਹੋਊਗੀ ਤੁਹਾਡੇ 'ਤੇ ਵਾਰ ਵਾਰ ਸਵਾਲ ਉੱਠ ਰਿਹਾ ਕਿ ਤੁਸੀਂ ਲੋਕਤੰਤਰ ਦਾ ਕਾਨ ਕਰਨ ਵਾਲੇ ਤੁਸੀਂ ਲੋਕ ਹੋ ਤੇ ਤੁਸੀਂ ਇਹ ਸਵਾਲ ਕਰ ਰਹੇ ਹੋ ਸਰਕਾਰ ਨੂੰ ਗੱਲ ਸੁਣੋ ਕੇਪੀ ਸਾਹਿਬ ਸਭ ਤੋਂ ਪਹਿਲੀ ਗੱਲ ਘੱਟ ਸੈਸ਼ਨ ਸੱਦਣ ਦੀ ਪੰਜਾਬ ਦੇ ਵਿੱਚ ਇਹ ਗੱਲ ਸੀ
ਕਿ ਜੋ ਸਾਡੇ ਮਨਿਸਟਰ ਸਾਹਿਬਾਨ ਤੇ ਐਮਐਲਏ ਸਾਹਿਬਾਨ ਸੀ ਉਹ ਪੋਜ਼ਿਟਿਵ ਆਏ ਸੀ ਉਸ ਤੋਂ ਬਾਅਦ ਇਸ ਚੀਜ਼ ਨੂੰ ਧਿਆਨ ਦੇ ਵਿੱਚ ਰੱਖ ਕੇ ਗੱਲ ਕੀਤੀ ਗਈ ਸੀ ਉਹ ਸਰ ਚਹਿਲ ਸਾਹਿਬ ਨਾ ਆਪਾਂ ਗੁੰਮਰਾ ਇੱਕ ਮਿੰਟ ਸਰੀਨ ਸਾਹਿਬ ਚਹਿਲ ਸਾਹਿਬ ਆਪਾਂ ਗੁੰਮਰਾ ਨਾ ਕਰੀਏ ਚਹਿਲ ਸਾਹਿਬ ਇੱਕ ਮਿੰਟ ਸਰ ਸੁਣ ਲਓ ਚਹਿਲ ਸਾਹਿਬ ਸਰ ਸੁਣ ਲਓ ਗੁੰਮਰਾ ਨਾ ਕਰੀਏ ਸਰ ਆਪਾਂ ਸੈਸ਼ਨ ਦੀ ਤਰੀਕ ਪਹਿਲਾਂ ਮਿੱਥਦੇ ਆ ਸਰ ਟੈਸਟ ਉਸ ਤੋਂ 3 ਦਿਨ ਪਹਿਲਾਂ ਹੋਣੇ ਸੀਗੇ ਤੁਸੀਂ ਇਹ ਬਹਾਨਾ ਕਿਵੇਂ ਬਣਾ ਲੈਂਦੇ ਹੋ ਚਹਿਲ ਸਾਹਿਬ ਸਾਡੇ ਦਰਸ਼ਕ ਬੜਾ ਸਿਆਣਾ ਸਰ ਚਹਿਲ ਸਾਹਿਬ ਬੋਲੋ 2 ਮਿੰਟ ਕੇਪੀ ਸਾਹਿਬ ਮੈਂ ਤੁਹਾਨੂੰ ਉਸ ਕਾਜ਼ ਦੀ ਗੱਲ ਕੀਤੀ ਕਿ ਸੈਸ਼ਨ ਨੂੰ ਘੱਟ ਬੁਲਾਉਣ ਦੀ ਕਿਉਂ ਗੱਲ ਸੀ ਤੇ ਹੁਣ ਜਿੱਥੇ ਗੱਲ ਆ ਜਾਂਦੀ ਹੈ ਲੋਕਤੰਤਰ ਦੇ ਪੰਜਾਬ ਦੀ ਘਾਣ ਦੀ ਗੱਲ ਕਰਦੇ ਹੋ ਬਿਲਕੁਲ ਇਹ ਸੈਸ਼ਨ ਵੱਧ ਬੁਲਾਉਣਾ ਚਾਹੀਦਾ ਸੀ ਅਮਰਿੰਦਰ ਸਿੰਘ ਹੋਰਾਂ ਨੂੰ ਕਿਉਂਕਿ ਪਹਿਲਾਂ ਵੀ ਮੈਂ ਕਿਹਾ ਵੀ ਇਹ ਜਿਹੜੀ ਲੜਾਈ ਹੈ ਇਹ ਇਕੱਠਿਆਂ ਨੇ ਲੜਨੀ ਆ ਕੱਲੀ ਲੜਾਈ ਨਾ ਤਾਂ ਕੈਪਟਨ ਅਮਰਿੰਦਰ ਸਿੰਘ ਨੇ ਜਿੱਤ ਲੈਣੀ ਹੈ ਪੰਜਾਬ ਦੀ ਨਾ ਕੱਲੇ ਨਰਿੰਦਰ ਮੋਦੀ ਨੇ ਜਿੱਤ ਲੈਣੀ ਆ ਪਰ ਸਵਾਲ ਕਿੱਥੇ ਉੱਠਦਾ ਸਵਾਲ ਉੱਥੇ ਉੱਠਦਾ ਨੀਤ ਦੇ ਵਿੱਚ ਜੇ ਤੁਸੀਂ ਜੇਈਈ ਤੇ ਨੀਟ ਦੇ ਟੈਸਟ ਦੇ ਵਿੱਚ ਤੁਸੀਂ ਸਟੂਡੈਂਟਸ ਦੀ ਜਾਨ ਨੂੰ ਖਤਰੇ ਦੇ ਵਿੱਚ ਪਾ ਕੇ ਟੈਸਟ ਦਵਾ ਸਕਦੇ ਹੋ ਉੱਥੇ 50 ਤੋਂ ਲੈ ਕੇ ਪਲੱਸ ਉਹਨਾਂ ਦੇ 20 ਲੱਖ ਦੇ ਮਾਪੇ ਜੋ ਉਹ ਸੜਕਾਂ ਤੇ ਆ ਸਕਦੇ ਆ ਤੇ ਇੱਥੇ ਉਹਨਾਂ ਦੇ ਸੁਰੱਖਿਆ ਪਾਬੰਦਾਂ ਦੀ ਜਦੋਂ ਗੱਲ ਪਾਰਲੀਮੈਂਟ ਦੇ ਵਿੱਚ ਗੱਲ ਕਰਨੀ ਆ ਉੱਥੇ ਤੁਸੀਂ ਕੁਐਸਚਨ ਆਰ ਬੰਦ ਕਰ ਦਿੱਤਾ ਕਿਉਂਕਿ ਉੱਥੇ ਸਵਾਲ ਕਰਨਾ ਸੀ ਇਹਨਾਂ ਦੀਆਂ ਤਾੜੀਆਂ ਨੂੰ ਲੈ ਕੇ ਇਹਨਾਂ ਦੀਆਂ ਥਾਲੀਆਂ ਨੂੰ ਲੈ ਕੇ ਚੀਨ ਨੂੰ ਲੈ ਕੇ ਆਰਡੀਨੈਂਸ ਨੂੰ ਲੈ ਕੇ ਉਹਨਾਂ ਗੱਲਾਂ ਨੂੰ ਦੱਬਣ ਦੇ ਮਾਰਿਆ ਨੇ ਮੋਦੀ ਸਾਹਿਬ ਨੇ ਕੁਐਸਚਨ ਆਰ ਨੂੰ ਘਟਾ ਦਿੱਤਾ ਗਿਆ ਤੇ ਇਸ ਗੱਲ ਕਰਕੇ ਇੱਥੇ ਸਿੱਧਾ ਸਿੱਧ ਹੋ ਰਿਹਾ ਫੇਲਿਅਰ ਆਫ ਆ ਸੈਂਟਰ ਗਵਰਨਮੈਂਟ ਠੀਕ ਹੈ ਸਰੀਨ ਸਾਹਿਬ ਆਮ ਆਦਮੀ ਪਾਰਟੀ ਦਾ ਕੋਈ ਨੁਮਾਇੰਦਾ ਸਾਡੇ ਕੋਲ ਨਹੀਂ ਹੈਗਾ ਪਰ ਭਗਵੰਤ ਮਾਨ ਉੱਥੇ ਮੈਂਬਰ ਪਾਰਲੀਮੈਂਟ ਹੈ ਸਰ ਪੰਜਾਬ ਤੋਂ ਉਹਨਾਂ ਦੀ ਸਟੇਟਮੈਂਟ ਮੇਰੇ ਕੋਲ ਹੁਣੇ ਪਹੁੰਚੀ ਹੈ ਉਹ ਇਹ ਕਹਿ ਰਹੇ ਕਿ ਲੋਕ ਮਸਲਿਆਂ ਤੋਂ ਭੱਜਣ 'ਚ ਇੱਕ ਦੂਜੇ ਤੋਂ ਮੂਹਰੇ ਨੇ ਰਾਜਾ ਮੋਦੀ ਅਤੇ ਬਾਦਲ ਇਹਦਾ ਕੀ ਜਵਾਬ ਦਿਓਗੇ ਸਰੀਨ ਸਾਹਿਬ ਉਹਨਾਂ ਦਾ ਸਾਰੀਆਂ ਪਾਰਟੀਆਂ ਨੂੰ ਘੇਰ ਲਿਆ ਉਹਨਾਂ ਤਾਂ ਇਹੀ ਨਹੀਂ ਪਤਾ ਮੈਂ ਬੋਲਣਾ ਕੀ ਹੈਗਾ ਉਹਨਾਂ ਨੂੰ ਤਾਂ ਦਾਰੂ ਦੀ ਬੋਤਲ ਦਾ ਕੁਝ ਦਿਖਦਾ ਨਹੀਂ ਜਿਹੜਾ ਬੰਦਾ ਪਾਰਲੀਮੈਂਟ ਦੇ ਵਿੱਚ ਆਪਾਂ ਨਿੱਜੀ ਅਟੈਕ ਨਾ ਕਰੀਏ ਨਿੱਜੀ ਅਟੈਕ ਤੋਂ ਬਚੀਏ ਆਪਾਂ ਸਰੀਨ ਸਾਹਿਬ ਚਲੋ ਕੋਈ ਗੱਲ ਆਪਾਂ ਬਚੀਏ ਮੇਰਾ ਇਹ ਕਹਿਣਾ ਹੈਗਾ ਕਿਸੇ ਵੀ ਤਰ੍ਹਾਂ ਦੇ ਨਾਲ ਸਰਕਾਰ ਕਿਸੇ ਵੀ ਜਵਾਬਦੇਹੀ ਤੋਂ ਭੱਜਦੀ ਨਹੀਂ ਪਈ ਅਸੀਂ ਹਰ ਇਸ਼ੂ ਦੇ ਉੱਤੇ ਉੱਥੇ ਪਾਰਲੀਮੈਂਟ 'ਚ ਡਿਸਕਸ਼ਨ ਕਰਨ ਵਾਸਤੇ ਤਿਆਰ ਹਾਂ ਜ਼ੀਰੋ ਤੁਸੀਂ ਇੱਕ ਗੱਲ ਸਮਝ ਲਓ ਜਿਹੜਾ ਕੁਐਸਚਨ ਆਰ ਹੁੰਦਾ ਹੈ ਉਹ 'ਚ ਡਿਸਕਸ਼ਨ ਨਹੀਂ ਹੁੰਦੀ ਤੁਸੀਂ ਪ੍ਰਸ਼ਨ ਦਿੰਦੇ ਹੋ ਸਰਕਾਰ ਆਪਣਾ ਜਵਾਬ ਦਿੰਦੀ ਹੈ ਡਿਸਕਸ਼ਨ ਤੇ ਅਦਰਵਾਈਜ਼ ਹੁੰਦੀ ਹੈ ਸਾਰੀ ਸਰ ਤੁਸੀਂ ਤਾਂ ਟਾਈਮ ਹੀ ਨਹੀਂ ਦਿੱਤਾ ਇਸ ਵਾਰ 15 ਦਿਨ ਹੁੰਦੇ ਆ ਸਰ ਕੁਐਸਚਨ ਦੇਣ ਵਾਸਤੇ ਸਰ ਤੁਸੀਂ ਤਾਂ ਵਕਤ ਹੀ ਨਹੀਂ ਦਿੱਤਾ ਤੁਸੀਂ ਤਾਂ ਫੈਸਲਾ ਸੁਣਾਤਾ ਨਹੀਂ ਮੈਂ ਇਹ ਕਹਿ ਰਿਹਾ ਕੁਐਸਚਨ ਇੱਕ ਚੀਜ਼ ਨੂੰ ਸਮਝ ਕੇ ਚੱਲੋ ਕੁਐਸਚਨ ਆਰ ਔਰ ਡਿਬੇਟ ਦੋ ਅਲੱਗ ਅਲੱਗ ਚੀਜ਼ਾਂ ਨੇ ਪਾਰਲੀਮੈਂਟ ਦੀਆਂ ਕੁਐਸਚਨ ਆਰ ਦੇ ਵਿੱਚ ਤੁਸੀਂ ਆਪਣਾ ਕੁਐਸਚਨ ਦਿਓ ਉਹ ਕੁਐਸਚਨ ਆਰ ਦੇ ਵਿੱਚ ਮੰਤਰੀ ਉਸ ਕੁਐਸਚਨ ਦਾ ਜਵਾਬ ਦੇ ਦਿੰਦਾ ਜਿਹੜਾ ਕਿ ਤੁਸੀਂ ਮੈਂ ਕਹਿੰਦੇ 15 ਦਿਨ ਪਹਿਲਾਂ ਦੇਣਾ ਹੁੰਦਾ ਹੋ ਜਾਂਦਾ ਜਿਹੜੀ ਤੁਸੀਂ ਗੱਲ ਕਹਿ ਰਹੇ ਹੋ ਇਸ਼ੂਜ਼ ਦੀ ਡਿਬੇਟ ਦੀ ਇਸ਼ੂਜ਼ ਦਾ ਡਿਬੇਟ ਤੇ ਅਲੱਗ ਤੌਰ ਤੇ ਹੁੰਦਾ ਉਹ ਕੁਐਸਚਨ ਆਰ ਆਨਸਰ ਚ ਡਿਬੇਟ ਨਹੀਂ ਹੁੰਦੀਗੀ ਸਰੀਨ ਸਾਹਿਬ ਤੁਸੀਂ ਜਿੱਧਰੋਂ ਮਰਜ਼ੀ ਕੰਨ ਫੜ ਲਓ ਚਾਹੇ ਇਧਰੋਂ ਫੜ ਲਓ ਉਧਰੋਂ ਫੜ ਲਓ ਸਰ ਸਰ ਅਸੀਂ ਪ੍ਰੋਸੀਡਿੰਗ ਦੇਖੀਆਂ ਹੋਈਆਂ ਸਰ ਸਰੀਨ ਸਾਹਿਬ ਪ੍ਰੋਸੀਡਿੰਗ ਦੇਖੀਆਂ ਹੋਈਆਂ ਸੀ ਮੈਂ ਤਾਂ ਸਵਾਲ ਤੁਹਾਨੂੰ ਸਧਾਰਨ ਕਰ ਰਿਹਾ ਸਰੀਨ ਸਾਹਿਬ ਕਿ ਲੋਕ ਹਿੱਤਾਂ ਦੇ ਜਿਹੜੇ ਮੁੱਦੇ ਹੈਗੇ ਆ ਜਾਂ ਦੇਸ਼ ਨੂੰ ਜਵਾਬ ਦੇਣ ਵਾਲੇ ਮੁੱਦੇ ਆ ਸਰ ਉਹਨਾਂ ਦੇ ਸਰਕਾਰ ਜਵਾਬ ਕਦੋਂ ਦੇਊਗੀ ਸਰੀਨ ਸਾਹਿਬ ਮੇਰੇ ਨਾਲ ਸਵਾਲ ਵੀ ਲੈ ਲਓ ਸਰ ਪ੍ਰਧਾਨ ਮੰਤਰੀ ਸਾਹਿਬ ਨੇ ਅੱਜ ਤੱਕ ਕੋਈ ਪ੍ਰੈਸ ਕਾਨਫਰੰਸ ਨਹੀਂ ਕੀਤੀ ਸਰੀਨ ਸਾਹਿਬ ਬੋਲ ਤਾਂ ਨਹੀਂ ਗਏ ਕਿਤੇ ਤੁਸੀਂ ਨਹੀਂ ਮੈਨੂੰ ਇੱਕ ਚੀਜ਼ ਦੱਸੋ ਜਦ ਅਸੀਂ ਸਾਡੇ ਅਸੀਂ ਕਿਸੇ ਇਸ਼ੂ ਤੋਂ ਭੱਜਦੇ ਨਹੀਂ ਪਏ ਹਰ ਡਿਬੇਟ ਵਾਸਤੇ ਤਿਆਰ ਹੈ ਪਾਰਲੀਮੈਂਟ ਸੈਸ਼ਨ ਦਾ ਡਿਬੇਟ ਹੋ ਸਕਦੀ ਉਹਦੇ ਚ ਜਿਹੜਾ ਮਰਜ਼ੀ ਕਰ ਸਕਦਾ ਡਿਬੇਟ ਚਲੋ ਮੈਂ ਇੱਕ ਛੋਟਾ ਬ੍ਰੇਕ ਲੈ ਰਿਹਾ ਸਰ ਬ੍ਰੇਕ ਲੈ ਕੇ ਵਾਪਸ ਆਉਂਗਾ ਸਰ ਵਾਪਸ ਆਉਂਗਾ ਮਾਨਸੂਨ ਇਜਲਾਸ ਵਿੱਚ ਜ਼ਰੂਰੀ ਕੀ ਹੈ ਤੇ ਮਜਬੂਰੀ ਕੀ ਹੈ ਜ਼ਰੂਰੀ ਤੇ ਮਜਬੂਰੀ ਇਹ ਸਾਰੀ ਡਿਬੇਟ ਨੂੰ ਸਮਝਣਾ ਪਵੇਗਾ ਮਾਨਸੂਨ ਇਜਲਾਸ ਦਾ ਮਤਲਬ ਹੁੰਦਾ ਕੀ ਹੈ ਉਸ ਨੂੰ ਸਮਝਣਾ ਪਵੇਗਾ ਜੇ ਨਹੀਂ ਅਸੀਂ ਸਮਝਾਂਗੇ ਤਾਂ ਸ਼ਾਇਦ ਅਸੀਂ ਡਿਬੇਟ ਨਹੀਂ ਕਰ ਸਕਾਂਗੇ ਪਰ ਸਵਾਲ ਇੱਕੋ ਹੀ ਹੈ ਕਿ ਸਵਾਲਾਂ ਤੇ ਸਰਕਾਰ ਚੁੱਪ ਕਿਉਂ ਹੈ ਇਸ ਤੇ ਵਿਰੋਧੀ ਧਿਰਾਂ ਜਿਹੜੇ ਸਵਾਲ ਚੁੱਕ ਰਹੀਆਂ ਉਹਨਾਂ ਦੇ ਸਵਾਲਾਂ ਵਿੱਚ ਦਮ ਕਿੰਨਾ ਹੈਗਾ ਬ੍ਰੇਕ ਤੋਂ ਵਾਪਸ ਆ ਰਹੇ ਹਾਂ ਕੋ ਪੁੱਛਣਾ ਵੱਡਾ ਸਵਾਲ ਸੀ ਇਹ ਪੁੱਛਣਾ ਇਸ ਡਿਬੇਟ ਦੇ ਵਿੱਚ ਕਰੋਨਾ ਕਾਲ ਦੇ ਪ੍ਰਸ਼ਨ ਕਾਲ ਤੋਂ ਬਿਨਾਂ ਮਾਨਸੂਨ ਇਜਲਾਸ ਦੇ ਲੋਕਤੰਤਰ ਲਈ ਮਾਇਨੇ ਕੀ ਹੈ ਸਰੀਨ ਸਾਹਿਬ ਇੱਕ ਛੋਟਾ ਜਿਹਾ ਸਵਾਲ ਹੈ ਸਾਰਿਆਂ ਦਾ ਜਵਾਬ ਦੇ ਦਿਓ ਤਾਂ ਫਿਰ ਮੈਂ ਡਿਬੇਟ ਅੱਗੇ ਤੋਰ ਲਵਾਂ ਸਰ ਜਦੋਂ ਤੁਸੀਂ ਇਹ ਫੈਸਲਾ ਕੀਤਾ ਸੀਗਾ ਸਪੀਕਰ ਸਾਹਿਬ ਨੇ ਜਦੋਂ ਫੈਸਲਾ ਕੀਤਾ ਸੀਗਾ ਸਰ ਤੁਸੀਂ ਕਿਸੇ ਨੂੰ ਸੱਦਿਆ ਸੀਗਾ ਵੀ ਅਸੀਂ ਇਹ ਫੈਸਲਾ ਕਰਨ ਜਾ ਰਹੇ ਹਾਂ ਜਾਂ ਆਪੇ ਫੈਸਲਾ ਕਰਕੇ ਸਰ ਸੁਣਾਤਾ ਦੇਖੋ ਉਹਦੇ ਵਾਸਤੇ ਆਲ ਪਾਰਟੀ ਮੀਟਿੰਗ ਪਹਿਲਾਂ ਹੁੰਦੀ ਹੈ ਪਾਰਲੀਮੈਂਟ ਦੇ ਸੈਸ਼ਨ ਤੋਂ ਪਹਿਲਾਂ ਔਰ ਹੁਣ ਵੀ ਹੋਈ ਹੈ ਔਰ ਫਿਰ ਮੈਂ ਇੱਕ ਵਾਰੀ ਇਹ ਕਹਿ ਰਿਹਾ ਕਿ ਇਹ ਇਜਲਾਸ ਜਿਹੜਾ ਹੋ ਰਿਹਾ ਹੈ ਸੈਸ਼ਨ ਹੋ ਰਿਹਾ ਹੈ ਇਹ ਨੋਰਮਲ ਹਾਲਾਤਾਂ 'ਚ ਨਹੀਂ ਹੋ ਰਿਹਾ ਜਿਵੇਂ ਅੱਗੇ ਹੁੰਦਾ ਸੀਗਾ ਸਾਨੂੰ ਇਸ ਚੀਜ਼ ਨੂੰ ਸਮਝਣਾ ਪਏਗਾ ਜੇ ਆਪਾਂ ਕਹੀਏ ਕਿ ਜੋ ਨੋਰਮਲ ਹਾਲਾਤ ਦੇ ਵਿੱਚ ਸਾਰਾ ਸਿਸਟਮ ਚੱਲਦਾ ਸੀਗਾ ਉਸੇ ਸਿਸਟਮ ਦੇ 'ਚ ਆਪਾਂ ਇਹ ਕੰਮ ਕਰ ਸਕੀਏ ਆਪਾਂ ਸਾਰੇ ਸਮਝਦੇ ਹਾਂ ਕਿ ਅਸੀਂ ਕਿਹੜੇ ਹਾਲਾਤਾਂ ਦੇ ਵਿੱਚ ਇਹ ਪਾਰਲੀਮੈਂਟ ਸੈਸ਼ਨ ਕਰ ਰਹੇ ਹਾਂ ਸਰ ਵਿਰੋਧੀ ਧਿਰਾਂ ਬੇਵਜ੍ਹਾ ਤੁਹਾਡੇ ਤੇ ਇਲਜ਼ਾਮ ਲਾ ਰਹੀ ਹੈ ਸਰੀਨ ਸਾਹਿਬ ਇਹ ਪੋਲਿਟਿਕਸ ਕਰਨੀ ਇਹਦਾ ਅਲੱਗ ਚੀਜ਼ ਹੈ ਪੋਲਿਟਿਕਸ ਵਾਸਤੇ ਜੋ ਮਰਜ਼ੀ ਕਹਿ ਦਿਓ ਇਹ ਵੀ ਮਹਿਸੂਸ ਕਰਦੇ ਨੇ ਰਾਣਾ ਜੀ ਜਾਂ ਮਨਜੀਤ ਸਿੰਘ ਜੀ ਵੀ ਕਿ ਇਸ ਵੇਲੇ ਹਾਲਾਤ ਉਹ ਨਹੀਂ ਗੇ ਜਿਹੜੇ ਨੋਰਮਲ ਸੀਗੇ ਜੇ ਪ੍ਰੋਪਰ ਸੈਸ਼ਨ ਚੱਲਦਾ ਸੀਗਾ
ਚਲੋ ਅਸੀਂ ਉਹਦੇ ਬਾਵਜੂਦ ਜਿਹੜਾ ਹੈਗਾ ਸੈਸ਼ਨ ਹੋ ਰਿਹਾ ਹੈ ਔਰ ਠੀਕ ਕਿਸ ਤਰੀਕੇ ਨਾਲ ਉਹਦੀ ਸਿਟਿੰਗ ਅਰੇਂਜਮੈਂਟ ਹੋ ਰਹੀ ਹੈ ਤੁਸੀਂ ਆਪ ਅੰਦਾਜ਼ਾ ਲਾ ਸਕਦੇ ਹੋ ਕਿ ਰਾਜ ਸਭਾ ਔਰ ਲੋਕ ਸਭਾ ਦੇ ਦੋਨੋਂ ਹਾਲਸ ਦੇ ਵਿੱਚ ਮੈਂਬਰ ਆਫ ਪਾਰਲੀਮੈਂਟ ਸਮਝ ਗਿਆ ਜੀ ਸਾਰੀਆਂ ਗੈਲਰੀਆਂ ਭਰਨੀਆਂ ਤੁਸੀਂ ਮੈਂ ਸਮਝ ਗਿਆ ਸਾਰੀਆਂ ਗੈਲਰੀਆਂ ਭਰਨੀਆਂ ਤੁਸੀਂ ਉਹਦੇ ਵਿੱਚ ਤੁਸੀਂ ਸੋਸ਼ਲ ਡਿਸਟੈਂਸਿੰਗ ਵੀ ਮੇਨਟੇਨ ਕਰਨੀ ਹੈ ਸਰ ਬਹੁਤ ਟਾਈਮ ਲੱਗਣਾ ਉਹਨਾਂ ਤੇ ਸ਼ਿਫਟਿੰਗ ਵੀ ਤੁਸੀਂ ਕਰ ਰਹੇ ਹੋ ਮਾਰਨਿੰਗ ਸ਼ਿਫਟ ਇਵਨਿੰਗ ਸ਼ਿਫਟ ਬੜਾ ਵਕਤ ਲੱਗਣਾ ਹੈਗਾ ਪਰਸੈਂਟੇਜੇਸ਼ਨ ਕਰਨੀ ਉਹਦੀ ਸਾਰੀ ਬਿਲਕੁਲ ਠੀਕ ਹੈ ਬਿਲਕੁਲ ਠੀਕ ਹੈ ਰਸਮਜੀਤ ਸਿੰਘ ਲੱਖਾਂ ਕਰੋੜਾਂ ਰੁਪਏ ਦਾ ਖਰਚਾ ਹੁੰਦਾ ਟੈਕਸ ਪੇਅਰ ਦਾ ਪੈਸਾ ਲੱਗਦਾ ਇਹਨਾਂ ਸਵਾਲਾਂ ਤੇ ਇਹ ਸਵਾਲ ਲੋਕਾਂ ਨਾਲ ਜੁੜੇ ਹੁੰਦੇ ਆ ਜਨਤਾ ਨਾਲ ਜੁੜੇ ਹੁੰਦੇ ਆ ਸਰ ਪ੍ਰਸਮਜੀਤ ਸਿੰਘ ਸਰ ਆਪਾਂ ਚਰਚਾ ਤਾਂ ਕਰ ਰਹੇ ਹਾਂ ਮੁਸ਼ਕਲਾਂ ਕੀ ਹੈਗੀਆਂ ਸਰ ਹੱਲ ਹੈਗਾ ਤੁਹਾਡੇ ਕੋਲੇ ਕੋਈ ਸਰਕਾਰ ਨੂੰ ਹੱਲ ਦੱਸ ਦਿਓ ਜੇ ਸਰਕਾਰ ਕੋਲੇ ਕੋਈ ਲੱਭਦਾ ਤਾਂ ਨਹੀਂ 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 ਬਿਲਕੁਲ ਸਾਰੀ ਦੁਨੀਆ 'ਚ ਹੱਲ ਆ ਇਹਨੂੰ ਕਹਿੰਦੇ ਹਾਈਬ੍ਰਿਡ ਸੈਸ਼ਨ ਤੁਸੀਂ ਲੰਬਾ ਸੈਸ਼ਨ ਪੂਰਾ ਕਰ ਸਕਦੇ ਆ ਬੜੀ ਸੇਫਟੀ ਕਰ ਸਕਦੇ ਆ ਕੋਈ ਫਿਜ਼ੀਕਲ ਸਪੇਸ ਨਹੀਂ ਚਾਹੀਦੀ ਅੱਜ ਕੱਲ ਅੱਜ ਕੱਲ ਤੇ ਤੁਸੀਂ ਉੱਥੇ ਇਹ ਠੀਕ ਹੈ ਇਹਨਾਂ ਨੇ ਗੈਲਰੀਆਂ ਵਿੱਚ ਹੋਰ ਸਾਰੀ ਜਗ੍ਹਾ ਕਰ ਲਿਆ ਕਿਉਂਕਿ ਉੱਥੇ ਤਿੰਨ ਹਾਲ ਹੈਗੇ ਆ ਇੱਕ ਰਾਜ ਸਭਾ ਦਾ ਇੱਕ ਲੋਕ ਸਭਾ ਦਾ ਇੱਕ ਸੈਂਟਰਲ ਹਾਲ ਹੈਗਾ ਜਿੱਥੇ ਜੁਆਇੰਟ ਸੈਸ਼ਨ ਹੁੰਦੇ ਆ ਤਿੰਨਾਂ ਨੂੰ ਤੁਸੀਂ ਇਸਤੇਮਾਲ ਕਰ ਸਕਦੇ ਆ ਪਲੱਸ ਗੈਲਰੀਆਂ ਹੈਗੀਆਂ ਉਹ ਸੋਸ਼ਲ ਡਿਸਟੈਂਸ ਮੇਨ ਕਰਕੇ ਤੁਹਾਡੇ ਕੋਲ ਮੇਨਟੇਨ ਕਰਕੇ ਸਫੀਸ਼ੀਐਂਟ ਸਪੇਸ ਹੈਗੀ ਆ ਤੁਹਾਨੂੰ ਕਿਸੇ ਨੇ ਵਿਰੋਧੀ ਪਾਰਟੀਆਂ ਨੇ ਕਿਹਾ ਕਿ ਸਾਨੂੰ ਲੰਮਾ ਸੈਸ਼ਨ ਨਹੀਂ ਹੋਣਾ ਚਾਹੀਦਾ ਸਾਡੇ ਕੋਲ ਅਸੀਂ ਥੱਕੇ ਪਏ ਆ ਸਾਨੂੰ ਕਰੋਨਾ ਹੋਣ ਦਾ ਡਰ ਹੈ ਕਿਸੇ ਨੇ ਕਿਹਾ ਤੁਸੀਂ ਆਪਣੇ ਆਪ ਤਨਾ ਨਾ ਆਪਣੇ ਆਪ ਨੂੰ ਬਣਾਈ ਜਾਓ ਕਿ ਕਰੋਨਾ ਹੋ ਗਿਆ ਕਰੋਨਾ ਇਕੱਲਾ ਪਾਰਲੀਮੈਂਟ ਦੇ ਮੈਂਬਰਾਂ ਨੂੰ ਹੋਇਆ ਸਾਰੇ ਦੇਸ਼ ਦੇ ਵਿੱਚ ਫੈਲਿਆ ਹੋਇਆ ਜਿਹੜੇ ਪਿੰਡੂ ਆ ਦਿਨ ਰਾਤ ਕੰਮ ਕੀਤੇ ਕਿ ਨਹੀਂ ਸਾਰੀ ਜੀਡੀਪੀ ਥੱਲੇ ਗਈ ਆ ਸਿਰਫ ਤੇ ਸਿਰਫ ਪਿੰਡਾਂ ਵਾਲਿਆਂ ਨੇ ਐਗਰੀਕਲਚਰ ਤਿੰਨ ਤੋਂ ਜੀਡੀਪੀ ਤੋਂ ਇਸ ਕਰੋਨਾ ਦੇ ਦੌਰਾਨ 3.4 ਜੀਡੀਪੀ ਉਹਨਾਂ ਦੀ ਐਗਰੀਕਲਚਰ ਦੀ ਅੱਗੇ ਹੋਈ ਆ ਇਹਨਾਂ ਹਾਲਾਤਾਂ 'ਚ ਵੀ ਉਹਨਾਂ ਨੇ ਕੰਮ ਕੀਤਾ ਪਾਰਲੀਮੈਂਟੇਰੀਅਨ ਕਿਹੜੇ ਕਿਹੜੇ ਬਣੇ ਆ ਉਹਨਾਂ ਨੂੰ ਆਪਣਾ ਕੰਮ ਦੇਸ਼ ਲਈ ਕਰਨਾ ਪਊਗਾ ਤੁਸੀਂ ਕੰਮ ਤੋਂ ਭੱਜ ਰਹੇ ਇੱਕ ਮਿੰਟ ਤੁਸੀਂ ਐਗਰੀਕਲਚਰ ਸੈਕਟਰ ਦਾ ਜ਼ਿਕਰ ਕਰ ਰਹੇ ਹੋ ਪ੍ਰਸਮ ਜੀ ਮੈਂ ਤੁਹਾਡੇ ਨਾਲ ਹੀ ਐਡ ਆਨ ਕਰਦਾ ਪਿਆ ਸਰ ਜਿਹੜਾ ਤੁਸੀਂ ਐਗਰੀਕਲਚਰ ਸੈਕਟਰ ਦਾ ਜ਼ਿਕਰ ਕਰ ਰਹੇ ਹੋ 3.4 ਆ ਜਿਹੜੀ ਉਹ ਪਲੱਸ 'ਚ ਆਈ ਆ ਜੀਡੀਪੀ ਜਿਹੜੀ ਪਹਿਲੇ ਕੁਆਟਰ ਦੀ ਸਰ ਸਵਾਲ ਹੈਗਾ ਪ੍ਰਸਮਜੀਤ ਸਿੰਘ ਉਸੇ ਪੇਂਡੂ ਖੇਤਰ ਉਸੇ ਕਿਸਾਨੀ ਦੇ ਲਈ ਬਿਜਲੀ ਸੋਧ ਬਿੱਲ ਤੇ ਖੇਤੀ ਸੁਧਾਰ ਦੇ ਨਾਂ ਤੇ ਆਰਡੀਨੈਂਸ ਆ ਰਹੇ ਪ੍ਰਸਮਜੀਤ ਸਿੰਘ ਉਹ ਨੈਗੇਟਿਵ ਨੈਗੇਟਿਵ 25 ਤੇ ਲੈ ਜਾਣਗੇ ਨਾ ਉਹਨੂੰ ਵੀ ਹੁਣ ਕਿਉਂਕਿ ਕਿਉਂਕਿ ਦੇਸ਼ ਦੇ ਵਿੱਚ ਹੁਣ ਅਨਾਜ ਕਾਫੀ ਹੋ ਗਿਆ 2 ਸਾਲ ਦਾ ਸਾਡੇ ਕੋਲ ਬਫਰ ਰਹਿੰਦਾ ਆ ਜਦੋਂ ਇਹੋ ਜਿਹੇ ਹੁਣ ਨਵੇਂ ਨਵੇਂ ਆਰਡੀਨੈਂਸ ਆਉਣਗੇ ਅਦਾਨੀ ਦੇ ਗੋਡਾਊਨ ਬਣਨਗੇ ਸਾਈਲੋਜ਼ ਬਣਨਗੇ ਸਾਰਾ ਕੁਝ ਮੰਡੀ ਕਰਨ ਉਹਨਾਂ ਦੇ ਹੱਥਾਂ 'ਚ ਜਾਊਗਾ ਜਦੋਂ ਹੋਲਡਿੰਗ ਦੀ ਅਲਾਉ ਕਰਤਾ ਜਿਹੜਾ ਐਕਟ ਨੂੰ ਅਮੈਂਡਮੈਂਟ ਕਰਕੇ ਤੇ ਦੇਖਿਓ ਤਾਂ ਕਿਵੇਂ ਇੱਥੇ ਜਿਹਨੂੰ ਜਿਹੜੀ ਖੇਤੀ ਦਾ ਉਜਾੜਾ ਹੋਣਾ ਖਾਸ ਕਰ ਜਿੱਥੇ ਖੇਤੀ ਮੰਡੀ ਦੇ ਨਾਲ ਲਿੰਕਡ ਆ ਇਹ ਬਹੁਤ ਹੀ ਤਬਾਹੀ ਦਾ ਜਿਹੜੇ ਆਪਾਂ ਕਗਾਰ ਤੇ ਪਹੁੰਚਾਵਾਂਗੇ ਇਸ ਗੱਲ ਤੇ ਇਹਨੂੰ ਤੇ ਪੂਰਾ ਡਿਸਕਸ਼ਨ ਵੱਡੇ ਪੱਧਰ ਤੇ ਹੋਣੀ ਚਾਹੀਦੀ ਸੀ ਤੁਸੀਂ ਦੇਖਿਆ ਪੰਜਾਬ ਦੇ ਵਿੱਚ ਕਿਵੇਂ ਸੜਕਾਂ ਦੇ ਬਿਨਾਂ ਕਰੋਨਾ ਦੇ ਪ੍ਰਵਾਹ ਕਰਦੇ ਹੋਏ ਕਿਸਾਨ ਰਹੇ ਆ ਔਰ ਜਿੱਥੋਂ ਤੱਕ ਗੱਲ ਆ ਪੰਜਾਬ ਦੀ ਮੈਂ ਪੰਜਾਬ ਦੇ ਵਿੱਚ ਤੁਸੀਂ ਦੇਖ ਲਓ ਬਲਬੀਰ ਸਿੰਘ ਸਿੱਧੂ ਹੁਣੀ ਆ ਰੋਜ਼ ਫੋਟੋਆਂ ਖਿਚਾਉਂਦੇ ਆ ਕੋਈ ਨਹੀਂ ਇੱਕ ਦੂਜੇ ਨਾਲ ਮੋਢਾ ਜੋੜ ਕੇ ਖੜਾ ਜਦੋਂ ਅਸੈਂਬਲੀ ਦਾ ਸੈਸ਼ਨ ਆ ਉਦੋਂ ਕਰੋਨਾ ਜੀ ਇਹ ਕੋਈ ਕਿਸੇ ਕਿਸਮ ਦਾ ਆਰਗੂਮੈਂਟ ਨਹੀਂ ਆ ਸਰਕਾਰਾਂ ਕਰੋਨਾ ਦੀ ਆੜ ਦੇ ਵਿੱਚ ਤੜਾ ਤੜ ਲੋਕ ਵਿਰੋਧੀ ਰੈਜੋਲੂਸ਼ਨ ਆ ਰਿਹਾ ਲੋਕ ਵਿਰੋਧੀ ਵੱਡੇ ਵੱਡੇ ਕਾਨੂੰਨ ਲਿਆਂਦੇ ਜਾ ਰਹੇ ਆ ਆਰਡੀਨੈਂਸ ਲਿਆਂਦੇ ਜਾ ਰਹੇ ਆ ਔਰ ਜਦੋਂ ਪਾਰਲੀਮੈਂਟ 'ਚ ਉਹ ਸਾਰੀ ਚੀਜ਼ ਦਾ ਫਾਈਨਲ ਹੋਣ ਦਾ ਇੱਕ ਇੱਕੋ ਇੱਕ ਮੌਕਾ ਸੀ ਲੋਕਾਂ ਦੀ ਜਿੱਥੇ ਆਵਾਜ਼ ਸੁਣਨੀ ਸੀ ਉੱਥੇ ਆਪਾਂ ਕੁਐਸਚਨ ਆਵਰ ਬੰਦ ਕਰ ਦਿੱਤੇ ਆ ਇਹ ਇਹ ਇੱਕ ਕਿਸਮ ਦਾ ਡੈਮੋਕ੍ਰੇਸੀ ਦਾ ਕਤਲ ਆ ਡੈਮੋਕ੍ਰੇਸੀ ਨੂੰ ਬਿਲਕੁਲ ਖਤਮ ਕਰਨ ਵਾਲਾ ਕਦਮ ਆ ਮੈਂ ਅੱਜ ਵੀ ਕਹਿ ਦੇਣਾ ਬੜੇ ਵਿਸ਼ਵਾਸ ਨਾਲ ਕਹਿ ਰਿਹਾ ਆਉਣ ਵਾਲੇ ਸਮੇਂ 'ਚ ਇਹ ਤਾਲਾ ਲੱਗੂਗਾ ਇਹਨਾਂ ਗੱਲਾਂ ਨੂੰ ਕੋਈ ਲੋੜ ਨਹੀਂ ਲੋਕ ਸਮਝਣਗੇ ਕਿ ਇਹਦੀ ਵੀ ਲੋੜ ਆ ਇੰਨਾ ਕੁ ਰਿਚੁਅਲ ਕਰਨ ਦੀ ਬਿਲਕੁਲ ਬਾਈ ਸਰਕੂਲੇਸ਼ਨ ਪਾਸ ਹੋ ਜਾ ਕਰਕੇ ਸਾਰੇ ਏਜੰਡੇ ਠੀਕ ਹੈ ਪ੍ਰਸਮਜੀਤ ਸਿੰਘ ਸਰੀਨ ਸਾਹਿਬ ਪਹਿਲਾਂ ਤਾਂ ਤੁਹਾਡੇ ਵਿਰੋਧੀ ਕਹਿੰਦੇ ਸੀ ਸਰ ਪ੍ਰਸਮਜੀਤ ਸਿੰਘ ਤੁਹਾਡੇ ਵਿਰੋਧੀ ਤਾਂ ਨਹੀਂ ਹੈਗੇ ਪ੍ਰਸਮਜੀਤ ਸਿੰਘ ਤਾਂ ਪੋਲੀਟੀਕਲ ਐਨਲਿਸਟ ਨੇ ਉਹ ਵੀ ਕਹਿ ਰਹੇ ਆ ਕਿ ਡੈਮੋਕ੍ਰੇਸੀ ਦਾ ਕਤਲ ਕਰ ਰਹੇ ਹੋ ਤੁਸੀਂ ਕੀ ਜਵਾਬ ਦੋਗੇ ਸਰੀਨ ਸਾਹਿਬ ਕੇਪੀ ਜੀ ਮੈਨੂੰ ਇੱਕ ਚੀਜ਼ ਨਹੀਂ ਸਮਝ ਆਉਂਦੀ ਕਿ ਪਾਰਲੀਮੈਂਟ ਦੀ ਪ੍ਰੋਸੀਡਿੰਗਸ ਨੂੰ ਥੋੜ੍ਹੀ ਜਿਹੀ ਸਮਝਣ ਦੀ ਲੋੜ ਹੈ ਅਕੇ ਜੀ ਕੁਸ਼ਚਨ ਆਨਸਰ ਨਹੀਂ ਹੋਊਗਾ ਤੇ ਆਰਡੀਨੈਂਸਾਂ ਤੇ ਜਾਂ ਫਲਾਣੀ ਚੀਜ਼ਾਂ 'ਤੇ ਡਿਸਕਸ਼ਨ ਨਹੀਂ ਹੋਊਗੀ ਬਈ ਕੁਸ਼ਚਨ ਆਰ ਕੀ ਹੁੰਦਾ ਹੈ ਆਰਡੀਨੈਂਸ ਜੇ ਕੋਈ ਵੀ ਸਰਕਾਰ ਬਿੱਲ ਲਿਆਉਂਦੀ ਹੈ ਉਹਦਾ ਡਿਸਕਸ਼ਨ ਦਾ ਸਿਸਟਮ ਅੱਡ ਹੈਗਾ ਉਹ ਪ੍ਰਸ਼ਨ ਆਰ ਸੇ ਇੱਕ ਮਿੰਟ ਸਰ ਇਹ ਦੱਸ ਦਿਓ ਨਹੀਂ ਪ੍ਰਸਮਜੀਤ ਸਿੰਘ ਠੀਕ ਹੈ ਉਹਨਾਂ ਨੂੰ ਗੱਲ ਰੱਖਣ ਦਿਓ ਆਪਣੀ ਪ੍ਰੋਸੀਡਿੰਗ ਸਮਝ ਨਹੀਂ ਪਊਗੀ ਸਾਨੂੰ ਹਾਂ ਠੀਕ ਹੈ ਸਰੀਨ ਸਾਹਿਬ ਪਲੀਜ਼ ਪਲੀਜ਼ ਕੰਟੀਨਿਊ ਸਰੀਨ ਸਾਹਿਬ ਬੋਲੋ ਬੋਲੋ ਸਰੀਨ ਸਾਹਿਬ ਆਪਾਂ ਇੱਕ ਦੂਜੇ ਨਾਲ ਉਲਝਾ ਨਾ ਕਰੀਏ ਬੋਲੋ ਨਹੀਂ ਮੇਰਾ ਇਹ ਕਹਿਣਾ ਹੈ ਕਿ ਕੁਸ਼ਚਨ ਆਰ ਇਜ਼ ਅ ਡਿਫਰੈਂਟ ਥਿੰਗ ਗਵਰਨਮੈਂਟ ਕੋਈ ਵੀ ਬਿੱਲ ਲਿਆਉਂਦੀ ਹੈ ਉਹਦਾ ਡਿਸਕਸ਼ਨ ਹੋਣਾ ਉਹ ਇੱਕ ਅਲੱਗ ਚੀਜ਼ ਹੈਗੀ ਹੈ ਅਸੀਂ ਕੁਐਸਚਨ ਆਰ ਦੇ ਏਡ ਦੇ ਵਿੱਚ ਕਈ ਜਣੇ ਜੋ ਬਿੱਲ ਵੀ ਆ ਜਾਣੇ ਜੀ ਫਲਾਣੇ ਵੀ ਆ ਜਾਣੇ ਜੀ ਡਿਸਕਸ਼ਨ ਕਿੱਥੇ ਹੋਊਗੀ ਸਰੀਨ ਸਾਹਿਬ ਸਰੀਨ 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 ਸਾਹਿਬ ਸਰੀਨ ਸਾਹਿਬ ਤੁਸੀਂ ਬੜੇ ਸਿਆਣੇ ਹੋ ਸਰੀਨ ਸਾਹਿਬ ਸਰੀਨ ਸਾਹਿਬ ਤੁਸੀਂ ਬੜੇ ਸਿਆਣੇ ਹੋ ਤੁਸੀਂ ਵੀ ਸਰ ਰਲਗੱਡ ਨਾ ਕਰੋ ਕੁਐਸਚਨ ਆਰ ਤੇ ਡਿਬੇਟ ਨੂੰ ਸਰ ਰਲਗੱਡ ਨਾ ਕਰੋ ਤੁਸੀਂ ਵੀ ਨਾ ਕਰੋ ਸਰੀਨ ਸਾਹਿਬ ਕੁਐਸਚਨ ਆਰ ਦੇ ਸਰ ਲੋਕਾਂ ਦੇ ਮੁੱਦੇ ਚੁੱਕੇ ਜਾਣੇ ਆ ਸਰ ਉੱਥੇ ਰੱਖੇ ਜਾਣੇ ਐਮਪੀਸ ਨੇ ਰੱਖਣੇ ਆ ਸਰ ਮੁੱਦੇ ਕਿਉਂ ਨਾ ਰੱਖਣ ਉਹ ਮੈਂ ਮੈਂ
ਕਿ ਇੰਨੇ ਬਿੱਲ ਆਣੇ ਆ ਇੰਨੇ ਆਣੇ ਆ ਡਿਸਕਸ਼ਨ ਤੋਂ ਭੱਜਦੇ ਪਏ ਨੇ ਉਹ ਜਿਹੜੇ ਡਿਸਕਸ਼ਨ ਦਾ ਪਾਰਟ ਹੈ ਉਹ ਤਾਂ ਹੈਗਾ ਹੀ ਹੈਗਾ ਸਵਾਲ ਮੰਨਦੇ ਹਾਂ ਕੁਸ਼ਚਨ ਆਵਰ ਤਾਂ ਹੋਣਾ ਚਾਹੀਦਾ ਸੀਗਾ ਲੇਕਿਨ ਹਾਲਾਤ ਉਹਨੂੰ ਪਰਮਿਟ ਨਹੀਂ ਕਰ ਰਹੇ ਕਿਉਂਕਿ ਅਸੀਂ ਦੇਖੋ ਚਾਰ ਡੇਲੀ ਚਾਰ ਚਾਰ ਘੰਟੇ ਦੀਆਂ ਸ਼ਿਫਟਾਂ ਲੱਗਣੀਆਂ ਨੇ ਠੀਕ ਹੈ ਨਾ हालात है सर देश दे सामने रख दिते जान जीडीपी दे जो हालात है सर देश दे सामने रख दिते जान देखो एक गल समझ लो जिवें नॉर्मल सैशन होंदा है सारे सैशन सारियां डिस्कशन होणगियां सिर्फ इन्ना गया कि क्वेश्चन आर नूं कटेल किया गया ठीक है ना ਇੰਨੇ ਨਾਲ ਜੇ ਆਪਾਂ ਕਹਿ ਦਈਏ ਡੈਮੋਕ੍ਰੇਸੀ ਦਾ ਧਾਨ ਹੋ ਗਿਆ ਇਹ ਹੋ ਗਿਆ ਹੋ ਗਿਆ ਇਹ ਸਿਰਫ ਰਾਜਨੀਤੀ ਹੈ ਜਿੱਥੇ ਤੱਕ ਮਨਜੀਤ ਸਿੰਘ ਜੀ ਨੇ ਕਿਹਾ ਮੈਂ ਉਹਨਾਂ ਨਾਲ ਸਹਿਮਤ ਹੈਗਾ ਮਨਜੀਤ ਸਿੰਘ ਰਾਜਨੀਤੀ ਕਰਦੇ ਪਏ ਹੋਣੀ ਚਾਹੀਦੀ ਹੈ ਜਿਹੜੇ ਵੀ ਬਿੱਲ ਆਣ ਪ੍ਰੋਪਰ ਡਿਸਕਸ਼ਨ ਹੋ ਜਾਏ ਇੱਕ ਮਿੰਟ ਪ੍ਰੋਫੈਸਰ ਇੱਕ ਮਿੰਟ ਪਲੀਜ਼ ਪ੍ਰੋਫੈਸਰ ਇੱਕ ਮਿੰਟ ਮੈਂ ਇੰਨੀ ਗੱਲ ਹੀ ਕਰਨੀ ਸੀ ਸਰੀਨ ਸਾਹਿਬ ਸਰੀਨ ਸਾਹਿਬ ਪ੍ਰੋਫੈਸਰ ਮਨਜੀਤ ਸਿੰਘ ਵੀ ਰਾਜਨੀਤੀ ਕਰਦੇ ਪਏ ਨਹੀਂ ਮੈਂ ਇੰਨੀ ਕਹਿ ਰਿਹਾ ਮੈਂ ਤੇ ਇਹਨਾਂ ਨੂੰ ਮੈਂ ਤੇ ਸਿਰਫ ਐਕਸਪਲੇਨ ਕੀਤਾ ਹੈ ਕੁਐਸਚਨ ਆਰ ਔਰ ਬਾਕੀ ਸੈਸ਼ਨ ਦੇ ਵਿੱਚ ਫਰਕ ਕੀ ਹੁੰਦਾ ਕੁਐਸਚਨ ਆਰ ਚ ਤੁਸੀਂ ਆਪਣੇ ਸਾਰੇ ਮੈਂਬਰ ਆਫ ਪਾਰਲੀਮੈਂਟ ਆਪਣੇ ਇਲਾਕੇ ਦੀ ਸਮੱਸਿਆ ਨੂੰ ਲੈ ਕੇ ਪ੍ਰਸ਼ਨ ਰੱਖਦੇ ਨੇ ਐਸ ਕੋਈ ਦੋ ਰਾਏ ਨਹੀਂ ਹੈਗੀ ਲੇਕਿਨ ਉਹਦੇ ਨਾਲ ਨਾਲ ਜਿਹੜਾ ਜਿਹੜਾ ਜਿੱਥੇ ਕਿ ਮਨਜੀਤ ਸਿੰਘ ਜੀ ਨੇ ਆਰਡੀਨੈਂਸਾਂ ਦੀ ਗੱਲ ਕੀਤੀ ਹੈ ਮੈਂ ਉਸ ਨੂੰ ਐਕਸਪਲੇਨ ਕੀਤਾ ਹੈ ਕਿ ਜਿਹੜੇ ਵੀ ਕੋਈ ਬਿੱਲ ਆਣ ਗਿਆ ਉਹਦੀ ਡਿਸਕਸ਼ਨ ਹੋਣੀ ਹੋਣੀ ਹੈ ਰਾਣਾ ਬਲਜੀਤ ਚਲ ਮੈਂ ਅਗਲੇ ਸੈਕਸ਼ਨ ਜਾਊਗਾ ਤੁਹਾਡੇ ਕੋਲੇ ਸਰੀਨ ਸਾਹਿਬ ਤੁਸੀਂ ਲੁਧਿਆਣੇ ਬੈਠੇ ਹੋ ਸਰ ਸਰੀਨ ਸਾਹਿਬ ਤੁਸੀਂ ਲੁਧਿਆਣੇ ਬੈਠੇ ਹੋ ਲੁਧਿਆਣੇ ਦਾ ਕੋਈ ਸਵਾਲ ਹੈ ਲੋਕ ਸਭਾ ਵਿੱਚ ਲੱਗਣਾ ਚਾਹੀਦਾ ਕੋਈ ਲੱਗਦਾ ਤੁਹਾਨੂੰ ਸਵਾਲ ਹੈਗਾ ਲੁਧਿਆਣੇ ਦਾ ਇਹ ਤਾਂ ਮੈਂਬਰ ਆਫ ਪਾਰਲੀਮੈਂਟ ਪੁੱਟ ਕਰਨ ਦੇ ਹਜੇ ਨਹੀਂ ਨਹੀਂ ਸਰ ਤੁਸੀਂ ਉੱਥੇ ਦੇ ਲੋਕਲ ਇਸ਼ੂਜ਼ ਦੇਖਦੇ ਹੋ ਨਾ ਸਰ ਮੈਂ ਪੰਜਾਬ ਦਾ ਸਵਾਲ ਹੀ ਨਹੀਂ ਕਰ ਰਿਹਾ ਸਰ ਮੈਂ ਤੁਹਾਡੇ ਲੁਧਿਆਣੇ ਦਾ ਸਵਾਲ ਕਰ ਰਿਹਾ ਲੁਧਿਆਣੇ ਦਾ ਕੋਈ ਸਵਾਲ ਹੈਗਾ ਲੋਕ ਸਭਾ ਵਿੱਚ ਗੂੰਜਣਾ ਚਾਹੀਦਾ ਮੈਂ ਕਹਿ ਰਿਹਾ ਬਹੁਤ ਸਾਰੇ ਪ੍ਰਸ਼ਨ ਮੈਂ ਤੇ ਪਹਿਲਾਂ ਕਹਿ ਰਿਹਾ ਕਿ ਸਾਰੇ ਮੈਂਬਰਸ ਦੇ ਮੈਂਬਰ ਆਫ ਪਾਰਲੀਮੈਂਟਸ ਦੇ ਆਪਣੇ ਆਪਣੇ ਇਲਾਕੇ ਦੇ ਪ੍ਰਸ਼ਨ ਹੁੰਦੇ ਨੇ ਲੇਕਿਨ ਹਾਲਾਤ ਐਸੇ ਨੇ ਕਿ ਕੁਐਸਚਨ ਆਵਰ ਨੂੰ ਕਟੇਲ ਕਰਨਾ ਪੈ ਰਿਹਾ ਇੱਕ ਘੰਟੇ ਤੇ ਚਲੋ ਕੱਲ ਨੂੰ ਤੁਸੀਂ ਰਮਣੀਤ ਬਿੱਟੂ ਨੂੰ ਇਹ ਸਵਾਲ ਨਾ ਕਰਿਓ ਭਾਈ ਤੁਸੀਂ ਲੋਕ ਸਭਾ ਵਿੱਚ ਸਾਡਾ ਲੁਧਿਆਣੇ ਦਾ ਸਵਾਲ ਨਹੀਂ ਕੀਤਾ ਇੱਕ ਸੈਸ਼ਨ ਚ ਨਹੀਂ ਜੇ ਕਰ ਪਾਇਆ ਤੇ ਮਤਲਬ ਖਤਮ ਹੋ ਗਈ ਜ਼ਿੰਮੇਵਾਰੀ ਮੈਂਬਰ ਪਾਰਲੀਮੈਂਟ ਦੀ ਠੀਕ ਹੈ ਇੱਕ ਹੋਰ ਛੋਟਾ ਬ੍ਰੇਕ ਲੈ ਕੇ ਵਾਪਸ ਆਉਂਗਾ ਰਾਣਾ ਚਾਹ ਲਾ ਰਹੇ ਵਾਪਸ ਬ੍ਰੇਕ ਤੋਂ ਬਾਅਦ ਤੁਹਾਡੇ ਤੋਂ ਸਵਾਲ ਲਊਂਗਾ ਅਸੀਂ ਸਵਾਲ ਬੜੇ ਸਾਰੇ ਕਰਨੇ ਹੈਗੇ ਆ ਪਰ ਸਵਾਲ ਕਰਨ ਦੇ ਲਈ ਵਕਤ ਚਾਹੀਦਾ ਵਕਤ ਜਦੋਂ ਸਰਕਾਰ ਉਹਨਾਂ ਤੇ ਕੱਟ ਲਾਉਂਦੀ ਹੈ ਤੇ ਉਦੋਂ ਵਕਤ ਹੈ ਜਿਹੜਾ ਉਹ ਘਟਦਾ ਜਾਂਦਾ ਤੇ ਜਦੋਂ ਵਕਤ ਘਟਦਾ ਫਿਰ ਸਵਾਲ ਘਟ ਜਾਂਦੇ ਆ ਪਰ ਸਵਾਲ ਇਹ ਵਾਰ ਵਾਰ ਉੱਠਣਗੇ ਤੇ ਸਵਾਲਾਂ ਤੇ ਸਰਕਾਰ ਚੁੱਪ ਕਿਉਂ ਅਸੀਂ ਵਾਰ ਵਾਰ ਪੁੱਛਾਂਗੇ ਵਾਪਸ ਆ ਰਹੇ ਸਵਾਲ ਇਹ ਪੁੱਛ ਰਹੇ ਹਾਂ ਕਿ ਕਰੋਨਾ ਕਾਲ ਵੇ ਪ੍ਰਸ਼ਨ ਕਾਲ ਤੋਂ ਬਿਨਾਂ ਮਾਨਸੂਨ ਇਜਲਾਸ ਦੇ ਲੋਕਤੰਤਰ ਲਈ ਮਾਇਨੇ ਕੀ ਹੈ ਹਾਂ ਪ੍ਰਸ਼ਨ ਮਨਜੀਤ ਸਿੰਘ ਤੁਸੀਂ ਕੀ ਕਹਿਣਾ ਚਾਹ ਰਹੇ ਸੀ ਫਟਾਫਟ ਗੱਲ ਰੱਖੋ ਮੇਰਾ ਮੈਂ ਤੇ ਇੰਨਾ ਹੀ ਗੱਲ ਕਹਿਣੀ ਚਾਹੁੰਦਾ ਮੈਂ ਇੱਕ ਤੇ ਇਹ ਹੈ ਕਿ ਦੇਖੋ ਸੈਸ਼ਨ 18 ਦਿਨ ਟੋਟਲ ਆ ਪਰ ਉਹਨੂੰ ਪੋਟੈਂਸ਼ੀਅਲੀ ਲੋਕ ਸਭਾ ਰਾਜ ਸਭਾ ਦਾ 9 ਦਿਨ ਹੋਣੇ ਆ ਪਿਛਲਾ ਸੈਸ਼ਨ ਵੀ ਜਿਹੜਾ ਬਜਟ ਸੈਸ਼ਨ ਸੀ 11 ਦਿਨ ਕੱਟਣਾ ਪਿਆ ਸੀ ਕਿਉਂਕਿ ਕਰੋਨਾ ਦਾ ਰੌਲਾ ਪੈ ਗਿਆ ਸੀ ਐਤਕੀ ਇਹ ਘੱਟੋ ਘੱਟ ਪਾਰਲੀਮੈਂਟ ਦੇ ਵਿੱਚ ਡਿਸਕਸ਼ਨ ਲਈ ਬਹੁਤ ਸੀਰੀਅਸ ਹੈ ਦੇਸ਼ ਜਿਹੜਾ ਕਿਉਂਕਿ ਜਿਹੜਾ ਮੈਂ ਇਹਨਾਂ ਦੇ ਆਰਗੂਮੈਂਟ ਸਰੀਨ ਸਾਹਿਬ ਦੀ ਗੱਲ ਕਹਿਣਾ ਦੇਸ਼ ਬਹੁਤ ਹੀ ਇੱਕ ਐਕਸਟਰਾਆਰਡੀਨਰੀ ਹਾਲਾਤਾਂ ਵਿੱਚੋਂ ਗੁਜ਼ਰ ਰਿਹਾ ਉਹਦੇ ਵਿੱਚ ਬਹੁਤ ਹੀ ਕਿਸਮ ਦੇ ਅਜੀਬ ਜੀ ਮਸਲੇ ਆ ਪ੍ਰਸਮਜੀਤ ਸਿੰਘ ਸਮੇਂ ਚ ਬੜੀਆਂ ਪ੍ਰਸਮਜੀਤ ਸਿੰਘ ਚੁਣੌਤੀਆਂ ਸੈਸ਼ਨ ਲੰਬਾ ਹੋਣਾ ਚਾਹੀਦਾ ਸੀਗਾ ਮੈਂ ਇਹ ਪ੍ਰਸਮਜੀਤ ਸਿੰਘ ਤੁਸੀਂ ਬਜਟ ਇਜਲਾਸ ਦਾ ਜ਼ਿਕਰ ਕਰ ਲਿਆ ਸਰ ਤੁਸੀਂ ਵਿਰੋਧੀ ਧਿਰਾਂ ਨੂੰ ਇਹ ਸਵਾਲ ਵੀ ਜ਼ਰੂਰ ਕਰਿਆ ਕਰੋ ਉਹ ਇਜਲਾਸ ਵਿੱਚ ਸਰ ਕਿੰਨਾ ਬੈਠਦੀਆਂ ਇਜਲਾਸ ਵਿੱਚ ਕਿੰਨੇ ਸਵਾਲ ਕਰਦੀਆਂ ਜਾਂ ਸਰਕਾਰ ਉਹਨਾਂ ਨੂੰ ਕਰਨ ਦੀ ਸਰ ਵਿਰੋਧੀ ਧਿਰਾਂ ਨੂੰ ਵੀ ਸਵਾਲ ਪੁੱਛਣਾ ਚਾਹੀਦਾ ਪ੍ਰਸਮਜੀਤ ਸਿੰਘ ਸਾਨੂੰ ਬਿਲਕੁਲ ਨਹੀਂ ਇਹ ਮੈਂ ਬਿਲਕੁਲ ਤੁਹਾਡੀ ਗੱਲ ਨਾਲ ਐਗਰੀ ਕਰਦਾ ਕਿ ਜਦੋਂ ਮਨਮੋਹਨ ਸਿੰਘ ਦੀ ਗਵਰਨਮੈਂਟ ਹੁੰਦੀ ਸੀ ਮੈਨੂੰ ਪਤਾ ਕਿ ਪੂਰੇ ਦਾ ਪੂਰੇ ਸੈਸ਼ਨ ਵਾਸ਼ ਹੋ ਜਾਂਦੇ ਸੀ ਇੰਨੀ ਵਿਰੋਧਤਾ ਹੁੰਦੀ ਸੀ ਵਿਰੋਧੀਆਂ ਪਾਰਟੀਆਂ ਵੱਲੋਂ ਇਸੇ ਤਰੀਕੇ ਨਾਲ ਹੁਣ ਵੀ ਵਿਰੋਧੀ ਪਾਰਟੀਆਂ ਕਈ ਵਾਰੀ ਰਫਾਲ ਦੇ ਉੱਤੇ ਕਿੰਨਾ ਜ਼ਿਆਦਾ ਇੱਥੇ ਵਿਰੋਧਤਾ ਹੁੰਦੀ ਰਹੀ ਬਾਰ ਬਾਰ ਸੈਸ਼ਨ ਜਿਹੜੇ ਮੈਨੂੰ ਲੱਗਦਾ ਕਿ ਦੋਵਾਂ ਧਿਰਾਂ ਨੂੰ ਰਿਸਪੋਂਸੀਬਲ ਹੋਣਾ ਚਾਹੀਦਾ ਇਕੱਲਾ ਸੈਸ਼ਨ ਲੰਮਾ ਕਰਨ ਨਾਲ ਨਹੀਂ ਹੋਊਗਾ ਵਿਰੋਧੀ ਪਾਰਟੀਆਂ ਦੀ ਜ਼ਿਆਦਾ ਜ਼ਿੰਮੇਵਾਰੀ ਬਣਦੀ ਆ ਰੂਲਿੰਗ ਪਾਰਟੀ ਨਾਲੋਂ ਕਿ ਸੈਸ਼ਨ ਚੰਗੀ ਤਰ੍ਹਾਂ ਚੱਲਣ ਠੀਕ ਹੈ ਰਾਣਾ ਬਲਜੀਤ ਸਿੰਘ ਚਾਹਲ ਕੀ ਕਹਿਣਾ ਚਾਹ ਰਹੇ ਤੁਸੀਂ ਆਪਣੀ ਗੱਲ ਰੱਖ ਸਕਦੇ ਹੋ ਫਿਰ ਮੈਂ ਤੁਹਾਨੂੰ ਸਵਾਲ ਵੀ ਕਰ ਲੂੰਗਾ ਮੈਂ ਇਹੀ ਗੱਲ ਕਹਿਣਾ ਚਾਹ ਰਿਹਾ ਸੀਗਾ ਸਰੀਨ ਸਾਹਿਬ ਇਹ ਗੱਲ ਕਰ ਰਹੇ ਸੀਗੇ ਕਿ ਕੁਐਸਚਨ ਆਰ ਇਜ਼ ਡਿਫਰੈਂਟ ਹਾਊ ਇਟ ਇਜ਼ ਡਿਫਰੈਂਟ ਇਹਨੂੰ ਪਹਿਲਾਂ ਤਾਂ ਐਕਸਪਲੇਨ ਕਰਦਾ ਜਦੋਂ ਪਾਰਲੀਮੈਂਟ ਦੇ ਵਿੱਚ ਜਾ ਕੇ ਐਮਪੀਆਂ ਨੇ ਕੁਐਸਚਨ ਆਰ ਦੇ ਵਿੱਚ ਆਪਦੇ ਏਰੀਏ ਦੀਆਂ ਸਮੱਸਿਆਵਾਂ ਦੱਸਣੀਆਂ ਉਹਨਾਂ ਦੇ ਸਮਾਧਾਨ ਪੁੱਛਣੇ ਆ ਸਪੀਕਰ ਸਾਹਿਬ ਤੱਕਰ ਆਪਦੀ ਅਪਰੋਚ ਕਰਨੀ ਆ ਜੇ ਉਸੇ ਚੀਜ਼ ਨੂੰ ਘਟਾ ਦਿੱਤਾ ਜਾਊਗਾ ਤਾਂ ਇਹ ਸਮੱਸਿਆਵਾਂ ਕਿਵੇਂ ਹੱਲ ਹੋਣਗੀਆਂ ਕਿਉਂਕਿ ਮੈਂ ਤੁਹਾਨੂੰ ਪਹਿਲਾਂ ਵੀ ਇਹੀ ਗੱਲ ਕੀਤੀ ਆ ਕਿ ਅੱਜ ਜੋ ਦੇਸ਼ ਹਿੰਦੁਸਤਾਨ ਦਾ ਕੰਪੈਰੀਜ਼ਨ ਹੈ ਚਲੋ ਮੈਂ ਸਮਝਦਾ ਪੰਜਾਬ ਦੇ ਵਿੱਚ ਮੁੱਖ ਮੰਤਰੀ ਦੀ ਬਹੁਤ ਵੱਡੀ ਗਲਤੀ ਕੀਤੀ ਹੈ ਇਸ ਚੀਜ਼ ਨੂੰ ਮੈਂ ਡਿਨਾਈ ਨਹੀਂ ਕਰਦਾ ਕਿ ਵਿਧਾਨ ਸਭਾ ਦਾ ਸੈਸ਼ਨ ਵੱਡਾ ਹੋਣਾ ਚਾਹੀਦਾ ਸੀ ਉਹ ਇਕੱਲੀ ਸਟੇਟ ਦੀ ਗੱਲ ਸੀਗੀ ਇੰਡੀਵਿਜੁਅਲ ਸਟੇਟ ਦੀ ਗੱਲ ਪਰ ਓਵਰਆਲ ਜਦੋਂ ਇਕਨੋਮੀ ਦੇ ਉੱਪਰ ਗੱਲ ਆਉਣੀ ਹੈ ਜੀਡੀਪੀ ਦੀ ਗੱਲ ਆਉਣੀ ਆ
ऑर्डिनेंस दियां गल्लां पुछणियां उन्हां चीजां तों सरकार भजदी आ तां ही इन्हां ने गल कीती आ। लोकां ने पुछना एमपीआं ने जाके क्योंकि इन्हां दे एमपीआं नूं लोकां ने सवाल कीता सी कि भाई की करोना थालियां ते तालियां नाल भज गया, चाइना दे उपर सवाल करने सीगे, होर बहुत सवाल करने सी जो फेलियर ऑफ सिस्टम की डिजिटल इंडिया सानूं इह कहिंदा कि असीं लोकतंत्र दा घाण कर दिया। राणा बलजीत चहल तुहाडे लीडर कह रहे हैं कि अण ऐलानी एमरजेंसी है, क्यों कह रहे हो? बिल्कुल मैं ता तुहानूं जिहड़ी एमरजेंसी जदों असीं चलाउणियां आउंदी आ एक डेमोक्रेसी नूं खत्म करन दीआं गल्लां करदे आ ते होर असीं की कहांगे। ਤੇ ਸਰ ਤੁਸੀਂ ਆਪਦਾ ਵੇਲਾ ਭੁੱਲ ਜਾਂਦੇ ਹੋ, 75 ਵਿੱਚ ਐਮਰਜੈਂਸੀ ਲਾ ਕੇ ਤੁਸੀਂ ਤਾਂ ਕੁਝ ਵੀ ਨਹੀਂ ਕਰਨ ਦਿੱਤਾ ਸੀ ਕਿਸੇ ਨੂੰ, ਉਹ ਕਿ ਭੁੱਲ ਜਾਂਦੇ ਤੁਸੀਂ? ਨਹੀਂ ਨਹੀਂ ਹੁਣ ਵੀ ਦਫਾ 44 ਲਾਈ ਹੋਈ ਆ ਕੇਪੀ ਸਿੰਘ ਪੰਜਾਬ ਦੇ ਵਿੱਚ। ਹਾਂ ਪ੍ਰਸਮ ਜੀ ਸਿੰਘ, ਸਾਰੀਆਂ ਪਾਰਟੀਆਂ ਨੂੰ ਸਰ ਸਵਾਲ ਕਰਨੇ ਚਾਹੀਦੇ, ਮੈਂ ਤਾਂ ਕਰ ਰਿਹਾ। ਮੇਰੀ ਗੱਲ ਸੁਣੋ ਕੇਪੀ ਸਾਹਿਬ, ਇਸ ਵੇਲੇ ਜੋ ਹਾਲਾਤਾਂ ਦੇ ਵਿੱਚ ਸਿਸਟਮ ਦਾ ਫੇਲਿਅਰ ਹਿੰਦੂ ਕੇਂਦਰ ਦੀ ਸਰਕਾਰ ਦਾ, ਉਹਦੇ ਬਾਰੇ ਲੋਕਾਂ ਨੇ ਸਵਾਲ ਕਰਨੇ ਆ। ਰਾਣਾ ਚਹਿਲ ਮੈਂ ਸਵਾਲ ਤੁਹਾਨੂੰ ਵਾਰ ਵਾਰ ਕਰ ਰਿਹਾ ਸਰ, ਸੜਕ ਵਿੱਚ ਸੜਕ ਤੇ ਸਿਆਸਤਦਾਨ ਕੁਝ ਹੋਰ ਹੁੰਦੇ ਆ ਸਰ, ਸੰਸਦ ਵਿੱਚ ਕੁਝ ਹੋਰ ਹੁੰਦੇ ਆ। ਸੜਕ ਤੇ ਸਰ ਤੁਸੀਂ ਜਿੰਨਾ ਮਰਜ਼ੀ ਰਸ਼ ਕਰੀ ਜਾਓ, ਜਿੰਨਾ ਮਰਜ਼ੀ ਸੋਸ਼ਲ ਡਿਸਟੈਂਸਿੰਗ ਦੀਆਂ ਧੱਜੀਆਂ ਉਡਾਈ ਚੱਲੋ ਤੁਸੀਂ, ਉੱਥੇ ਕੁਛ ਨਹੀਂ। ਸੰਸਦ ਵਿੱਚ ਜਾ ਕੇ ਸਭ ਕੁਝ, ਇੱਥੇ ਸਦਨ ਵਿੱਚ ਜਾ ਕੇ, ਇੱਥੇ ਅਸੈਂਬਲੀ ਵਿੱਚ ਜਾ ਕੇ ਸਰ ਸੋਸ਼ਲ ਡਿਸਟੈਂਸਿੰਗ ਜਿੱਤੇ ਆ ਜਾਂਦੀ ਹੈ। ਆ ਰਿਹਾ ਸਰੀਨ ਸਾਹਿਬ, ਆ ਰਿਹਾ ਕੇਪੀ ਸਾਹਿਬ, ਮੇਰੀ ਇੱਕ ਗੱਲ ਸੁਣੋ। ਮੈਂ ਤਾਂ ਇਸ ਜਿਹੜਾ ਪਹਿਲਾਂ ਸਾਡੇ ਵਿਧਾਇਕਾਂ ਨੂੰ ਕਰੋਨਾ ਹੋਇਆ ਉਹਦੇ ਤੇ ਬਹੁਤ ਡਿਬੇਟਸ ਚੱਲੀਆਂ ਸੀ, ਮੈਂ ਤਾਂ ਉੱਥੇ ਵੀ ਕਿਹਾ ਸੀ ਵੀ ਅਸੀਂ ਸੋਸ਼ਲ ਡਿਸਟੈਂਸਿੰਗ ਦੀ ਗੱਲ ਕਰਦੇ ਹਾਂ, ਮਹਾਰਾਜ ਸਾਹਿਬ ਲਾਈਵ ਹੋ ਜਾਂਦੇ ਆ ਤੇ ਆਪਦੇ ਸਾਡੇ ਮਿਨਿਸਟਰ ਰੱਖਦੇ ਨਹੀਂ। ਠੀਕ ਹੈ। ਹਾਂਜੀ ਸਰੀਨ ਸਾਹਿਬ, ਲਾਸਟ ਆਰਗੂਮੈਂਟ ਤੁਹਾਡਾ। ਮੈਨੂੰ ਇਸ ਗੱਲ ਦਾ ਦੁੱਖ ਹੈ ਕਿ ਮੇਰੇ ਸਾਥੀ ਪਾਰਲੀਮੈਂਟਰੀ ਸਿਸਟਮ ਦੀ ਪ੍ਰੋਸੀਡਿੰਗਸ ਨੂੰ ਜੇ ਸਮਝ ਕੇ ਆਪਾਂ ਚਰਚਾ ਕਰਦੇ ਤੇ ਇਹਦੀ ਸਾਰਥਕ ਚਰਚਾ ਹੋ ਸਕਦੀ ਸੀਗੀ। ਮੇਰਾ ਸਵਾਲ ਹੈ ਸਰੀਨ ਸਾਹਿਬ, ਤੁਸੀਂ ਤਾਂ ਡਿਬੇਟ ਪਾਰਲੀਮੈਂਟ ਤੋਂ ਚੱਕ ਕੇ ਸਿੱਧੀ ਪੰਜਾਬ ਅਸੈਂਬਲੀ ਤੇ ਲਿਆਏ ਆਪ ਹੀ, ਬੋਲੋ ਸਰੀਨ ਸਾਹਿਬ। ਮੈਂ ਉਹੀ ਕਰ ਰਿਹਾ, ਮੈਂ ਉਹ ਕਿਹਾ ਸੀਗਾ ਜਦੋਂ ਰਾਣਾ ਜੀ ਨੇ ਸ਼ਾਰਟ ਡਿਊਰੇਸ਼ਨ ਔਰ ਉਹਦੀ ਗੱਲ ਕੀਤੀ ਸੀ, ਮੈਂ ਉਸ ਕੰਟੈਸਟ ਦੇ ਵਿੱਚ ਇਹਨਾਂ ਨੂੰ ਕਿਹਾ ਸੀ ਕਿ ਤੁਸੀਂ ਤਾਂ ਇੱਕ ਦਿਨ ਦੇ ਸੈਸ਼ਨ ਕਰਕੇ ਮੁੜ ਕੇ ਤੁਸੀਂ 18 ਦੇ ਸੈਸ਼ਨ ਦੇ ਪ੍ਰਸ਼ਨ ਚੱਕਣ ਦਾ ਹੱਕ ਨਹੀਂ ਹੈਗਾ ਤੁਹਾਨੂੰ। ਤੁਸੀਂ ਕੁਐਸਚਨ ਆਰ ਦੇ ਪ੍ਰਸ਼ਨ ਕਰਦੇ ਪਏ ਹੋ, ਤੁਸੀਂ ਕਿਹੜੇ ਟਾਈਮ ਦਿੱਤਾ ਕਿਸੇ ਨੂੰ MLAs ਨੂੰ ਆਪਣੇ ਇਲਾਕੇ ਦੇ ਸਮੱਸਿਆ ਉਠਾਉਣ ਦਾ? ਮੇਰਾ ਇੱਕ ਗੱਲ ਨੂੰ ਸਮਝ ਕੇ ਚਲੋ, ਇਹ ਜਿਹੜਾ ਮਿਕਸਅਪ ਕਰ ਰਹੇ ਨੇ ਕਿ ਜੀ ਇਸ਼ੂਜ ਜਿਹੜੇ ਆਉਣੇ ਨੇ, ਬਿੱਲ ਆਉਣੇ ਨੇ, ਆਰਡੀਨੈਂਸ ਆਉਣੇ ਨੇ, ਉਹਦਾ ਕੁਐਸਚਨ ਆਰ ਖਤਮ ਹੋਣ ਕਰਕੇ ਡੈਮੋਕ੍ਰੇਸੀ ਦਾ ਘਾਣ ਹੋ ਗਿਆ। ਮੇਰਾ ਇਹ ਕਹਿਣਾ ਹੈ ਕੁਐਸਚਨ ਆਰ ਹੁੰਦਾ ਹੈ, ਹਰ MP ਆਪਣੇ ਇਲਾਕੇ ਦੇ ਇਸ਼ੂਸ ਨੂੰ ਕੁਐਸਚਨ ਆਰ ਦੇ ਮਾਧਿਅਮ ਨਾਲ ਰੱਖਦਾ ਹੈ ਔਰ ਉਹ ਇੱਕ ਬਹੁਤ ਅੱਛਾ ਪਲੇਟਫਾਰਮ ਹੁੰਦਾ ਹੈ, ਡੈਮੋਕ੍ਰੇਸੀ ਦਾ ਹਿੱਸਾ ਹੈ। ਲੇਕਿਨ ਜਿਹੜੀ ਗੱਲ ਇਹ ਕਹਿ ਰਹੇ ਨੇ ਕਿ ਬਿੱਲਾਂ ਦੇ ਡਿਸਕਸ਼ਨ ਨਹੀਂ ਹੋਊਗੀ ਜੀ, ਲੋਕਾਂ ਦਾ ਜ਼ਬਾਨ ਬੰਦ ਕਰਤੀ, ਹੱਕਾਂ ਨੂੰ ਰਾਖੀ ਉਹ ਡਾਕੇ ਮਾਰ ਲਏ, ਮੇਰਾ ਉਹਦੇ 'ਤੇ ਇਹ ਕਹਿਣਾ ਹੈ ਕਿ ਕੋਈ ਵੀ ਬਿੱਲ ਗੌਰਮੈਂਟ ਲਿਆਏਗੀ ਉਹਦੀ ਡਿਸਕਸ਼ਨ ਵਾਸਤੇ ਸਮੇਂ ਉਹ ਕੁਐਸਚਨ ਆਰ ਤੋਂ ਅੱਡ ਹੁੰਦਾ ਹੈ ਔਰ ਉਹ ਹੈਗਾ। ਕੁਐਸਚਨ ਆਰ ਜਿਹੜਾ ਹੁੰਦਾ, ਹਰ ਇੱਕ ਬੰਦਾ, ਹਰ ਇੱਕ MP ਆਪਣਾ ਕੁਐਸਚਨ ਪੁੱਟ ਕਰਦਾ, ਉਹਦਾ ਆਨਸਰ ਮਿਲਦਾ ਉਹਨੂੰ। ਲੇਕਿਨ ਜਿਹੜੇ ਬਿੱਲਸ ਔਰ ਜਿਹੜੇ ਸਾਰੇ ਸਰਕਾਰ ਦੀ ਫੰਕਸ਼ਨਿੰਗ ਹੈਗੀ ਹੈ ਉਹਦੇ ਉੱਤੇ ਡਿਸਕਸ਼ਨ ਹੁੰਦੀ ਹੈ, ਉਹਦਾ ਟਾਈਮ ਤੇ ਹੈਗਾ ਹੀ ਹੈਗਾ, ਇਹ ਤਾਂ ਉਹਨੂੰ ਵੀ ਮਿਕਸ ਕਰੀਏ ਤੇ ਕੁਐਸਚਨ ਆਰ ਨਾਲ। ਮੈਂ ਇਸ ਕਰਕੇ ਇਹਨਾਂ ਨੂੰ ਕਿਹਾ ਕਿ ਸਮਝਣਾ ਚਾਹੀਦਾ ਕੁਐਸਚਨ ਆਰ ਕੀ ਹੁੰਦਾ ਹੈ ਔਰ ਪਾਰਲੀਮੈਂਟਰੀ ਪ੍ਰੋਸੀਡਿੰਗਸ ਕੀ ਹੁੰਦੀਆਂ ਨੇ, ਇਹਨਾਂ ਦੋਨਾਂ ਦਾ ਫਰਕ ਸਮਝਣਾ। ਪ੍ਰਸਮਜੀਤ ਸਿੰਘ ਆ ਰਿਹਾ ਪ੍ਰਸਮਜੀਤ ਸਿੰਘ, ਹਾਂ ਰਾਣਾ ਚਾਹ ਲਾਸਟ ਆਰਗੂਮੈਂਟ ਆ ਰਿਹਾ ਪ੍ਰਸਮਜੀਤ ਸਿੰਘ ਆ ਰਿਹਾ। ਮੈਂ ਪਹਿਲਾਂ ਸਰੀਨ ਸਾਹਿਬ ਨੂੰ ਗੱਲ ਸਮਝਾ ਦਾਂ ਵੀ ਚਲੋ ਚੰਗਾ, ਸ਼ਾਇਦ ਮੈਨੂੰ ਨਾ ਪਤਾ ਹੋਵੇ, ਕੇਪੀ ਸਾਹਿਬ ਨੂੰ ਪਤਾ ਨਾ ਹੋਵੇ, ਪ੍ਰੋਫੈਸਰ ਮਨਜੀਤ ਨੂੰ ਨਾ ਪਤਾ ਹੋਵੇ ਕੁਐਸਚਨ ਆਰ ਕੀ ਹੁੰਦਾ। ਸ਼ਾਇਦ ਮੈਂ ਤੁਹਾਡੀ ਡਿਊਰੇਸ਼ਨ ਦੀ ਗੱਲ ਨਹੀਂ ਕੀਤੀ ਸੀ, ਮੈਂ ਸ਼ੁਰੂ ਤੋਂ ਇਹੀ ਪੱਖ ਰੱਖਿਆ ਸੀ ਕਿ ਕੁਐਸਚਨ ਆਰ ਦੇ ਵਿੱਚ ਜੋ ਪਾਰਲੀਮੈਂਟਰੀ ਹਲਕਿਆਂ ਦੀਆਂ ਸਮੱਸਿਆਵਾਂ ਉਹਨਾਂ ਨੂੰ ਕਿਵੇਂ ਜਾਣੂ ਕਰਵਾਉਣਗੇ। ਕੁਐਸਚਨ ਆਰ ਹੁੰਦਾ ਤੇ ਇਸੇ ਵਾਸਤੇ ਨਾ ਵੀ ਪਾਰਲੀਮੈਂਟ ਮੈਂਬਰ ਆਪਦੇ ਹਲਕੇ ਦੇ ਕੁਐਸਚਨ ਰੱਖਣ, ਉਹਨਾਂ ਦੀਆਂ ਸਮੱਸਿਆਵਾਂ ਦੱਸਣ। ਪ੍ਰਸਮਜੀਤ ਸਿੰਘ ਸਰ, ਕਿਹੜੇ ਨੋਟ ਤੇ ਡਿਬੇਟ, ਕਿਹੜੇ ਨੋਟ ਤੇ ਡਿਬੇਟ ਨੂੰ ਖਤਮ ਕੀਤਾ ਜਾਵੇ? ਇਹ ਸਵਾਲ ਸਰ ਸਾਰੇ ਇਹ ਕਹਿ ਰਹੇ ਆ ਕਿ ਲੋਕਤੰਤਰ ਲਈ ਖਤਰਾ ਹੈ ਸਰ, ਇਹ ਸਾਰੇ ਇਹੀ ਕਹਿ ਰਹੇ ਆ। ਹਾਂ ਹਾਂ, ਦੋ ਗੱਲਾਂ ਤੇ ਬੜੀਆਂ ਕੇਪੀ ਜੀ ਸਾਫ ਆ। ਇੱਕ ਤੇ ਡਿਊਰੇਸ਼ਨ ਜ਼ਿਆਦਾ ਹੋਣਾ ਚਾਹੀਦਾ ਸੀ, ਕਿਉਂਕਿ ਇਸ ਵਾਰੀ ਜੋ ਦੇਸ਼ ਦੀ ਹਾਲਾਤ ਆ, ਬਾਰਡਰ ਦੇ ਉੱਤੇ ਹਾਲਾਤ ਆ, ਆਰਥਿਕ ਹਾਲਾਤ ਆ, ਲੋਕਾਂ ਦੀ ਸਿਹਤ ਦੀਆਂ ਸਮੱਸਿਆਵਾਂ, ਕਰੋਨਾ ਫੈਲਿਆ ਹੋਇਆ, ਸਰੀਨ ਜੀ ਜਿਹੜੀ ਵਾਰ ਵਾਰ ਕਹਿੰਦੇ, ਉਹ ਆਪਣੇ ਆਪ 'ਚ ਬਹੁਤ ਵੱਡਾ ਸੰਕਟ ਆ, ਉਹ ਪੀਕ ਦੇ ਉੱਤੇ ਆ। ਅਸੀਂ ਸਾਰੀ ਦੁਨੀਆ ਨੂੰ ਮਾਤ ਪਾਉਣ ਜਾ ਰਹੇ ਹਾਂ ਕਰੋਨਾ ਦੇ ਮਾਮਲੇ ਵਿੱਚ, ਸਾਡੀ ਪਾਪੂਲੇਸ਼ਨ ਵੀ ਜ਼ਿਆਦਾ, ਸਾਡੇ ਕੋਲ ਸਾਂਭ ਸੰਭਈਏ ਦੇ ਉਹਨੇ ਸਾਧਨ ਵੀ ਨਹੀਂ ਹੈ, ਲੋਕਾਂ ਦੀ ਸਿਹਤ ਵੈਸੇ ਵੀ, ਇਹ ਕੁੱਲ ਮਿਲਾ ਕੇ ਇਹਦੇ 'ਤੇ ਇੱਕ
ਭਰਮੀ ਡਿਸਕਸ਼ਨ ਹੁੰਦੀ ਤੇ ਚੰਗੀ ਇੱਕ ਸਾਰਥਕ ਕੁੱਲ ਮਿਲਾ ਕੇ ਸਾਂਝੀ ਨੀਤੀ ਨਿਕਲਦੀ। ਤੁਹਾਨੂੰ ਉਮੀਦ ਹੈ ਕਿ ਕੁਝ ਚੀਜ਼ਾਂ ਬਦਲ ਸਕਦੀਆਂ, ਵਿਰੋਧੀ ਧਿਰਾਂ ਦੀਆਂ ਕੁਝ ਗੱਲਾਂ ਸਰਕਾਰ ਮੰਨ ਸਕਦੀ ਹੈ, ਸਪੀਕਰ ਸਾਹਿਬ ਮੰਨ ਸਕਦੇ ਹੈ? ਦੇਖੋ ਉੱਥੇ ਕੁਝ ਪਾਰਲੀਮੈਂਟ ਦੇ ਵਿੱਚੋਂ ਕੁਝ ਖਾਸ ਗੱਲ ਨਹੀਂ ਨਿਕਲਦੀ ਹੁੰਦੀ, ਪਰ ਡੇਲੀ ਜਦੋਂ ਮੀਡੀਆ ਦੇ ਵਿੱਚ ਰਿਪੋਰਟਿੰਗ ਜਾਂਦੀ ਆ ਤੇ ਇੱਕ ਓਪੀਨੀਅਨ ਬਣਦੀ ਆ, ਇੱਕ ਜਵਾਬਦੇਹੀ ਬਣਦੀ ਆ, ਹੋਰ ਤੇ ਉੱਥੇ ਕਿਹੜਾ ਕੋਈ ਕੋਈ ਡਾਂਗ ਸੋਟਾ ਚੱਲਣਾ। ਇਸ ਕਰਕੇ ਅੰਦਰ ਤੇ ਜਿਹੜੀਆਂ ਗੱਲਾਂ ਜਾਂਦੀਆਂ ਉਹ ਬਾਹਰ ਦੀਆਂ ਆਉਂਦੀਆਂ ਤੇ ਲੋਕਾਂ ਦੇ ਵਿੱਚ ਇੱਕ ਸਰਕਾਰ ਨੂੰ ਵੀ ਜਵਾਬਦੇਹੀ ਤੇ ਟ੍ਰਾਂਸਪੇਰੈਂਸੀ ਸਾਰੀ ਫੰਕਸ਼ਨਿੰਗ ਦੀ ਆਉਂਦੀ। ਅਜੇ ਤੱਕ ਤੇ ਮਨ ਕੀ ਬਾਤ ਆਉਂਦੀ ਆ, ਦੁਨੀਆ ਦੇ ਮਨ ਦੀ ਬਾਤ ਤੇ ਪਾਰਲੀਮੈਂਟ 'ਚ ਹੀ ਕਹਿਣੀ ਆ, ਜੇ ਜਿਹੜੀ ਪ੍ਰਧਾਨ ਮੰਤਰੀ ਦੀ ਮਨ ਦੀ ਬਾਤ ਲੋਕ ਸੁਣੀ ਜਾਂਦੇ ਆ। ਹੁਣ ਲੋਕਾਂ ਨੇ ਜਿੱਥੇ ਆਪਣੀ ਮਨ ਦੀ ਗੱਲ ਕਹਿਣੀ ਆ ਉੱਥੇ ਜਿਹੜਾ ਕੁਐਸਚਨ ਆ ਰਿਹਾ। ਦੂਜਾ ਪ੍ਰਾਈਵੇਟ ਬਿੱਲ ਵੀ, ਸਰ ਤੁਸੀਂ ਪ੍ਰਾਈਵੇਟ ਬਿੱਲ ਆਪਣੇ ਸਰਕਾਰ ਬਿੱਲ ਲਿਆਊਗੀ ਡਿਸਕਸ਼ਨ ਕਰਕੇ ਮੈਜੋਰਟੀ ਨਾਲ ਪਾਸ ਕਰਕੇ ਕਰ ਦੋਗੇ, ਇਹ ਨਹੀਂ ਕਿ ਅਸੀਂ ਸਮਝਦੇ ਨਹੀਂ ਹੈ। ਅਸੀਂ ਕਹਿੰਦੇ ਕਿ ਜਿਹੜਾ ਲੋਕਾਂ ਦਾ ਹਿੱਸਾ ਸੀਗਾ, ਵਿਰੋਧੀ ਪਾਰਟੀਆਂ ਦਾ ਹਿੱਸਾ ਸੀ, ਉਹਨੂੰ ਕੱਟ ਦਿੱਤਾ ਤਾਂ ਹੀ ਸਸੀ ਸਾਹਿਬ ਨੇ ਕਿਹਾ ਕਿ ਤੇ ਨੋਟਿਸ ਬੋਰਡ ਪ੍ਰਸਮ ਜੀ ਸਿੰਘ ਪ੍ਰਾਈਵੇਟ ਬਿੱਲ ਵਿੱਚ ਕਰੋਨਾ ਆ ਜਾਊਗਾ, ਮੇਰਾ ਸਵਾਲ ਤਾਂ ਇਹ ਹੈ ਸਰ। ਨਹੀਂ ਇਹ ਤੇ ਸ਼ਰੀਨ ਜੀ ਦੱਸਣਗੇ, ਇਹ ਤੇ ਸ਼ਰੀਨ ਜੀ ਦੱਸਣਗੇ। ਸ਼ਰੀਨ ਸਾਹਿਬ ਇਹਦਾ ਇਸ ਸਵਾਲ ਦਾ ਜਵਾਬ ਦੇ ਦਿਓ ਸਰ, ਪ੍ਰਾਈਵੇਟ ਬਿੱਲ ਸਰ ਕਿਉਂ ਤੁਸੀਂ ਰੋਕਤੇ? ਕੇਪੀ ਜੀ ਸਵਾਲ ਸਿਰਫ ਇੰਨਾ ਹੈਗਾ ਕਿ ਸਮੇਂ ਦੀ ਜਿਹੜੇ ਹਾਲਾਤ ਨੇ ਉਹਨਾਂ ਚ ਕਿੰਨੇ ਕੁ ਸਮੇਂ ਦੇ ਵਿੱਚ ਅਸੀਂ ਮੈਕਸਿਮਮ ਕੰਮ ਕਰ ਸਕੀਏ। ਮੈਂ ਨੀ ਕਹਿ ਰਿਹਾ ਜੇ ਵਧਾਇਆ ਜਾ ਸਕਦਾ ਹੋਵੇਗਾ ਤੇ ਨੈਚੁਰਲੀ ਸਰਕਾਰ ਆਪਣੇ ਬਿਜ਼ਨਸ ਐਡਵਾਈਜ਼ਰੀ ਕਮੇਟੀ ਬੈਠਦੀ ਹੈ ਜਾਂ ਆਪਣੇ ਸਾਰੇ ਸਪੀਕਰ ਸਾਹਿਬ ਨਾਲ ਜਾਂ ਚੇਅਰਮੈਨ ਸਾਹਿਬ ਨਾਲ, ਓਪੋਜੀਸ਼ਨ ਲੀਡਰਸ ਦੇ ਨਾਲ ਆਪਾਂ ਕਈ ਵਾਰੀ ਅੱਗੇ ਸੈਸ਼ਨ ਵਧਿਆ ਵੀ ਹੈ, ਜੋ ਤੈਅ ਕੀਤਾ ਹੁੰਦਾ ਹੈ ਉਸ ਤੋਂ ਸੈਸ਼ਨ ਅੱਗੇ ਵਧੇ ਵੀ ਨਹੀਂ ਤੇ ਸਾਰਿਆਂ ਨੂੰ ਕੰਸਟਰਕਟਿਵ ਰੋਲ ਅਦਾ ਕਰਦੇ ਹੋਏ ਜੇ ਕੋਈ ਐਸੀ ਚੀਜ਼ ਆਈ। ਅਸੀਂ ਉਮੀਦ ਕਰਦੇ ਹਾਂ ਸਰੀਨ ਸਾਹਿਬ ਤੁਸੀਂ ਇਹ ਗੱਲ ਆਪਣੀ ਪਾਰਟੀ ਤੱਕ ਵੀ ਲੈ ਕੇ ਜਾਓਗੇ। ਬਹੁਤ ਧੰਨਵਾਦ, ਮੈਂ ਸੈਸ਼ਨ ਵਧਾ ਨਹੀਂ ਸਕਦਾ, ਮੈਂ ਸਰ ਇੰਨੇ ਸੈਸ਼ਨ ਰੱਖਦਾ ਸਰ ਰੋਜ਼, ਅਸੀਂ ਨਾ ਕਰਾਉਂਦੇ ਨਾ ਵਧਾਉਂਦੇ ਹਾਂ। ਬਹੁਤ ਧੰਨਵਾਦ ਸਰੀਨ ਸਾਹਿਬ, ਤੁਹਾਡਾ ਵਕਤ ਇਜਾਜ਼ਤ ਨਹੀਂ ਦੇ ਰਿਹਾ। ਰਾਣਾ ਚਾਲ ਤੁਹਾਡਾ ਵੀ ਬਹੁਤ ਧੰਨਵਾਦ, ਪ੍ਰਸਮਜੀਤ ਸਿੰਘ ਠੀਕ ਹੈ ਸਰ, ਬਹੁਤ ਧੰਨਵਾਦ ਤੁਹਾਡਾ। ਸਵਾਲ ਇਹ ਹੈ ਕਿ ਡਿਜੀਟਲ ਇੰਡੀਆ ਵਿੱਚ ਜਿਹੜੀ ਇੰਟਰਨੈਟ ਦੀ ਸਪੀਡ ਆ ਉਹਦਾ ਚੱਕਰ ਤਾਂ ਨਹੀਂ ਹੈਗਾ, ਜਾਂ ਜਿਹੜੇ ਸਵਾਲਾਂ ਦੀ ਸਪੀਡ ਹੈ ਉਹਨਾਂ ਦਾ ਚੱਕਰ ਤਾਂ ਨਹੀਂ ਹੈਗਾ, ਕਿਉਂ ਸਰਕਾਰ 'ਤੇ ਸਵਾਲ ਚੁੱਕੇ ਜਾ ਰਹੇ ਆ ਕਿ ਸਰਕਾਰ ਸਵਾਲਾਂ ਦਾ ਜਵਾਬ ਨਹੀਂ ਦੇਣਾ ਚਾਹੁੰਦੀ? ਇਹ ਜਵਾਬ ਸਰਕਾਰ ਨੂੰ ਦੇਣਾ ਪਵੇਗਾ ਕਿ ਲੋਕਤੰਤਰ ਦੀ ਖੂਬਸੂਰਤੀ ਹੈ ਕਿ ਜਦੋਂ ਵਿਰੋਧੀ ਧਿਰ ਸਵਾਲ ਕਰਦੀ ਹੈ ਤਾਂ ਉਹਨਾਂ ਦੇ ਜਵਾਬ ਹੈ ਸਰਕਾਰ ਕੀ ਦਿੰਦੀ ਹੈ, ਉਸ ਤੋਂ ਬਾਅਦ ਉਹਨਾਂ ਦੀ ਰਿਪੋਰਟਿੰਗ ਕੀ ਹੁੰਦੀ ਹੈ, ਕਿਸ ਤਰੀਕੇ ਨਾਲ ਜਨਤਾ ਦੇ ਲੋਕ ਹਿੱਤ ਵਾਲੇ ਮੁੱਦੇ ਉਹ ਅੱਗੇ ਰੱਖੇ ਜਾਂਦੇ ਆ। ਲੋਕ ਹਿੱਤਾਂ ਦੇ ਮੁੱਦਿਆਂ ਦੇ ਲਈ ਇਹ ਮੰਚ ਹਮੇਸ਼ਾ ਕੰਮ ਕਰਦਾ, ਜਿੱਥੇ ਆਵਾਜ਼ ਬੰਦ ਕਰਨ ਦੀ ਗੱਲ ਹੋਵੇਗੀ ਜਾਂ ਆਵਾਜ਼ ਰੋਕਣ ਦੀ ਗੱਲ ਹੋਵੇਗੀ ਉੱਥੇ ਇਹ ਮੰਚ ਸਵਾਲ ਕਰਦਾ ਰਹੇਗਾ। ਅੱਗੇ ਵੀ ਪੁੱਛਾਂਗੇ ਜ਼ਰੂਰ। ਬਹੁਤ ਧੰਨਵਾਦ।